ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵੀ ਦੱਸ ਰਹੇ ਹਨ ਸਿੱਖਾਂ ਨੂੰ ਵੀ ਹਲੇ ਨਹੀਂ ਅਸੀਂ ਜਾਣਾ, ਹਲੇ ਇੱਥੇ ਹੀ ਹਾਂ ਆਪਾਂ ਆਪਦੇ ਹੁਕਮ ਖੇਡਦੇ ਹੋਏ। ਅਤੇ ਇਸੇ ਹੀ ਤਰ੍ਹਾਂ ਫਿਰ ਕੁਝ ਸਮਾਂ ਬਾਅਦ ਜਦੋਂ ਜ਼ਿਆਦਾ ਹੀ ਸਮਾਂ ਹੋ ਗਿਆ ਸੀ, ਜਿਹਦੇ ਸਤਿਗੁਰਾਂ ਦੇ ਗੁਰਸਿੱਖ ਸੀ, ਜਦੋਂ ਜਹਾਂਗੀਰ ਸੌਂ ਜਾਂਦਾ ਸੀ ਰਾਤ ਨੂੰ, ਉਹਨਾਂ ਨੇ ਫਿਰ ਸ਼ੇਰ ਦਾ ਰੂਪ ਧਾਰਨ ਕਰਕੇ ਉਹ ਇਸ ਤਰ੍ਹਾਂ ਫਿਰ ਜਹਾਂਗੀਰ ਨੂੰ ਡਰਾਉਣ ਜਾਂਦੇ ਸੀ, ਸ਼ੇਰ ਦਾ ਰੂਪ ਧਾਰਨ ਕਰਕੇ। ਅਤੇ ਫਿਰ ਜਦੋਂ ਜਹਾਂਗੀਰ ਆਪਦੇ ਮਨ ਵਿੱਚ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਯਾਦ ਕਰਦਾ ਸੀ, ਕਿਉਂ ਕਰਕੇ ਉਹ ਸਤਿਗੁਰਾਂ ਦੇ ਹੀ ਗੁਰਸਿੱਖ ਹਨ, ਉਹ ਸਤਿਗੁਰਾਂ ਦੇ ਸਿੱਖ ਪਿੱਛੇ ਹੋ ਜਾਂਦੇ ਸੀ ਉਸ ਵਕਤ। ਅਤੇ ਫਿਰ ਇਹ ਸਾਰੀ ਕੌਤਕ ਵੇਖ ਕਰਕੇ ਜਹਾਂਗੀਰ ਨੇ ਉਹਨੇ ਆਪਦੇ ਮਨ ਵਿੱਚ ਬਣਾ ਲਿਆ ਕਿ ਹੁਣ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਛੱਡ ਦੇਣਾ ਹੈ। ਅਤੇ ਫਿਰ ਉਸ ਵਕਤ ਜਦੋਂ ਜਹਾਂਗੀਰ ਨੇ ਕਹਿ ਦਿੱਤਾ ਸਤਿਗੁਰਾਂ ਨੂੰ ਕਿ, ਅਤੇ ਉਸ ਵਕਤ ਫਿਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਫਿਰ ਸ਼ਰਤ ਰੱਖੀ ਕਿ ਜੇ ਆਪਾਂ ਜਾਣਾ, ਫਿਰ ਜਿਹੜੇ ਇਹ ਤੂੰ 52 ਰਾਜੇ ਇੱਥੇ ਰੱਖੇ ਹੋਏ ਹਨ, ਇਹਨਾਂ ਨੂੰ ਵੀ ਨਾਲ ਲੈ ਕੇ ਜਾਣਾ ਹੈ। ਅਤੇ ਸਹੀ ਤਰ੍ਹਾਂ ਫਿਰ ਜਹਾਂਗੀਰ ਨੇ ਇਹ ਬਚਨ ਮੰਨ ਕਰਕੇ ਉਹਨੇ ਆਪਦੀ ਸ਼ਰਤ ਰੱਖਤੀ। ਉਹਨੇ ਕਹਿ ਦਿੱਤਾ ਵੀ ਜਿਹੜਾ ਵੀ ਕੋਈ ਰਾਜਾ ਤੁਹਾਡੇ ਚੋਲੇ ਨੂੰ ਹੱਥ ਪਾ ਜੂਗਾ, ਉਹ ਫਿਰ ਨਾਲ ਨਿਕਲ ਆਊਗਾ। ਇਸੇ ਹੀ ਤਰ੍ਹਾਂ ਫਿਰ ਹੋਇਆ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਸਿੱਖਾਂ ਤੋਂ ਫਿਰ 5250 ਕਲੀਆਂ ਵਾਲਾ ਚੋਲਾ ਬਣਾ ਕੇ ਉਹ ਫਿਰ ਲਿਆਉਣਾ ਕੀਤਾ। ਸਤਿਗੁਰਾਂ ਨੇ ਇਸੇ ਤਰ੍ਹਾਂ ਫਿਰ 50 ਕਲੀਆਂ ਦਾ ਚੋਲਾ ਪਾਇਆ। 50 ਰਾਜਿਆਂ ਨੇ ਉਹ ਕਲੀ ਫੜ ਕਰਕੇ, ਅਤੇ 2 ਕਲੀ ਜਿਹੜੇ ਮੂਹਰੇ ਸੀ ਰੱਸੀ ਬੰਨ੍ਹਣ ਵਾਸਤੇ, 2 ਫਿਰ ਰਾਜੇ ਉਹ ਫੜ ਕੇ, ਇਸ ਤਰ੍ਹਾਂ 52 ਰਾਜਿਆਂ ਨੂੰ ਸਤਿਗੁਰਾਂ ਨੇ ਮੁਕਤ ਕੀਤਾ। ਤਾਂ ਹੀ ਕਰਕੇ ਸਾਰੇ ਗੁਰਸਿੱਖ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਬੰਦੀ ਛੋੜ ਦਾ ਤੇ ਯਾਦ ਕਰਦੇ ਹਨ, ਕਿਉਂ ਕਰਕੇ ਉਹਨਾਂ ਨੇ ਬੰਦੀ ਛੋੜ ਕਰ ਦਿੱਤਾ ਹੈ ਸਾਰੇ ਰਾਜਿਆਂ ਨੂੰ, ਅਤੇ ਇਹਨਾਂ ਨੂੰ ਮੁਕਤ ਕਰ ਦਿੱਤਾ ਸੀ ਗਵਾਲੀਅਰ ਕਿਲੇ ਤੋਂ। ਅਤੇ ਫਿਰ ਇਸੇ ਹੀ ਤਰ੍ਹਾਂ ਫਿਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਉਸ ਵਕਤ ਦਿੱਲੀ ਗਏ, ਜਿੱਥੇ ਜਹਾਂਗੀਰ ਸੀ। ਦਿੱਲੀ ਜਦੋਂ ਪਹੁੰਚੇ ਗੁਰਸਿੱਖਾਂ ਨਾਲ, ਉੱਥੇ ਫਿਰ ਬੜੇ ਪ੍ਰੇਮ ਵਿੱਚ ਆ ਕਰਕੇ ਕਿ ਹੁਣ ਇਸ ਵਕਤ ਜਹਾਂਗੀਰ ਉਹਦੀ ਬਿਮਾਰੀ ਉਤਰ ਗਈ ਹੈ, ਉਹ ਫਿਰ ਬੜੇ ਪ੍ਰੇਮ ਵਿੱਚ ਆ ਕਰਕੇ ਸਤਿਗੁਰੂ ਨੂੰ ਭੇਟਾ ਦੇਣਾ ਚਾਹੁੰਦਾ ਹੈ। ਕਹਿੰਦਾ ਹੈ ਸਿੱਖਾਂ ਨੂੰ ਵੀ ਜਿਹੜਾ ਵੀ ਕੁਛ ਤੁਹਾਨੂੰ ਚਾਹੀਦਾ ਹੈ ਤੁਸੀਂ ਲੈ ਲਵੋ। ਉਸ ਵਕਤ ਫਿਰ ਜਿਹੜੇ ਗੁਰਸਿੱਖ ਸੀ ਉਹਨਾਂ ਨੇ ਵੇਖ ਲਿਆ ਕਿ ਇਹ ਚੰਦੂ ਦੁਸ਼ਟ ਨੂੰ ਫੜ ਲਈਏ, ਅਤੇ ਬਾਬਾ ਬਿਧੀ ਚੰਦ ਸਾਹਿਬ ਜੀ ਗੁਰਸਿੱਖਾਂ ਨੇ ਕਹਿ ਦਿੱਤਾ, ਸਤਿਗੁਰਾਂ ਨੂੰ ਬੇਨਤੀ ਕਰ ਦਿੱਤੀ ਕਿ ਇਹ ਚੰਦੂ ਦੁਸ਼ਟ ਨੂੰ ਲੈ ਜਾਈਏ। ਹੁਣ ਸਤਿਗੁਰਾਂ ਨੇ ਕਿਹਾ ਤੁਸੀਂ ਹੁਣ ਫੜੋ ਇਹ ਚੰਦੂ ਦੁਸ਼ਟ ਨੂੰ, ਜਿਹਨੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਜੋ ਸਤਿਗੁਰਾਂ ਨੇ ਤਾਂ ਆਪ ਸ਼ਹੀਦੀ ਦਿੱਤੀ ਹੈ, ਪਰ ਉਹਨੇ ਜਹਾਂਗੀਰ ਨੂੰ ਦੱਸਣਾ ਕੀਤਾ ਸੀ ਸਾਰਾ। ਅਤੇ ਫਿਰ ਉਸੇ ਹੀ ਵਕਤ ਫਿਰ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਚੰਦੂ ਨੂੰ ਫੜ ਕੇ ਸੰਗਲ ਵਿੱਚ ਪਾ ਦਿੱਤਾ, ਅਤੇ ਉਹੀ ਚੰਦੂ ਨੂੰ ਫਿਰ ਗੁਰਸਿੱਖਾਂ ਨੇ ਲੈ ਕਰਕੇ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨਾਲ ਉਸ ਵਕਤ ਫਿਰ ਉਹਨਾਂ ਨੇ ਫਿਰ ਨਾਲ ਲੈ ਕੇ ਜਿੱਥੇ ਜਾਂਦੇ ਸੀ ਉਹਨੂੰ ਸੰਗਲ ਨਾਲ ਲੈ ਕੇ ਜਾਂਦੇ ਸੀ। ਜਦੋਂ ਲਾਹੌਰ ਤੱਕ ਪਹੁੰਚੇ, ਜਿੱਥੇ ਸਤਿਗੁਰਾਂ ਦੀ ਸ਼ਹੀਦੀ ਸੀ ਲਾਹੌਰ ਵਿੱਚ, ਉੱਥੇ ਜਿੱਥੇ ਵੀ ਚੰਦੂ ਜਾਂਦਾ ਸੀ ਉੱਥੇ ਹੀ ਗੁਰਸਿੱਖ ਆ ਕਰਕੇ ਆਪਦੀ ਜੁੱਤੀਆਂ ਮਾਰਦੇ ਸੀ, ਉਹਨੂੰ ਬੜੇ ਕੁੱਟਦੇ ਸੀ, ਸੰਗਲਾਂ ਨਾਲ ਕੁੱਟਦੇ ਸੀ। ਉਹਨੂੰ ਉੱਥੇ ਫਿਰ ਜਿਹਨੇ ਸਤਿਗੁਰਾਂ 'ਤੇ ਰੇਤਾ ਪਾਇਆ ਸੀ, ਗਰਮ ਰੇਤਾ, ਉਹਨੇ ਵੀ ਫਿਰ ਉਸ ਵਕਤ, ਕਿਉਂ ਕਰਕੇ ਉਹ ਤਾਂ ਨੌਕਰੀ ਕਰਦਾ ਸੀ, ਇਹ ਚੰਦੂ ਨੇ ਇਹਨੂੰ ਕਹਿਣਾ ਕੀਤਾ ਸੀ, ਉਹਨੇ ਵੀ ਗੁੱਸੇ ਵਿੱਚ ਆ ਕਰਕੇ ਫਿਰ ਉਹ ਚੰਦੂ ਨੂੰ ਜਿਹੜਾ ਲੋਹੇ ਦਾ ਸਰੀਆ ਸੀ, ਉਹਨੇ ਚੰਦੂ ਦੇ ਛਾਤੀ ਵਿੱਚ ਬਾੜ ਦਿੱਤਾ ਸੀ, ਉਹਨੂੰ ਮਾਰ ਦਿੱਤਾ ਸੀ ਉੱਥੇ ਲਾਹੌਰ ਵਿੱਚ। ਅਤੇ ਜਿੱਥੇ ਕੁੱਤੇ ਰੱਖੇ ਹੁੰਦੇ ਸੀ ਉਹਨੂੰ ਚੰਦੂ ਨੂੰ ਉੱਥੇ ਜਾ ਕੇ ਸਿੱਟਿਆ ਸੀ। ਇਸ ਤਰ੍ਹਾਂ ਫਿਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬਦਲਾ ਲਿਆ। ਅਤੇ ਇਹ ਸਾਨੂੰ ਵੀ ਸਿੱਖਿਆ ਮਿਲਦੀ ਹੈ ਸਾਧ ਸੰਗਤ ਜੀ, ਗੁਰੂ ਖਾਲਸੇ ਨੂੰ ਹਰੇਕ ਵਾਰੀ ਜੋ ਚੜ੍ਹ ਕਰਕੇ ਖਾਲਸੇ 'ਤੇ ਆਉਂਦੇ ਹਨ, ਉਹਨਾਂ ਦਾ ਫਿਰ ਬਦਲਾ ਵੀ ਲੈਂਦੇ ਹਨ ਖਾਲਸੇ। ਸਾਡਾ ਸਾਰਾ ਇਤਿਹਾਸ ਦੱਸਦਾ ਹੈ। ਅਤੇ ਇਸੇ ਤਰ੍ਹਾਂ ਫਿਰ ਜਦੋਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਫਿਰ ਵਾਪਸ ਅੰਮ੍ਰਿਤਸਰ ਦੀ ਧਰਤੀ ਵੱਲ ਆਉਂਦੇ ਹਨ, ਦਰਬਾਰ ਸਾਹਿਬ ਦੀ ਧਰਤੀ ਵੱਲ ਆਉਂਦੇ ਹਨ, ਉਸ ਵਕਤ ਜਿਸ ਤਰ੍ਹਾਂ ਇਹ ਅਸਲ ਵਿੱਚ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦੇ ਸਮੇਂ ਤੋਂ ਇਹ ਦੀਵਾਲੀ ਅਤੇ ਵਿਸਾਖੀ ਦੇ ਦਿਹਾੜਿਆਂ 'ਤੇ ਗੁਰਸਿੱਖ ਸਾਰੇ ਇਕੱਤਰ ਹੋ ਕਰਕੇ ਸੰਗਤ ਕਰਿਆ ਕਰਦੇ ਸੀ, ਕੀਰਤਨ ਕਰਿਆ ਕਰਦੇ ਸੀ, ਸਤਿਗੁਰਾਂ ਦਾ ਜਸ ਕਰਿਆ ਕਰਦੇ ਸੀ। ਅਤੇ ਇਸੇ ਤਰ੍ਹਾਂ ਫਿਰ ਜਦੋਂ ਦੀਵਾਲੀ ਦਾ ਦਿਨ ਆਇਆ ਸੀ, ਸਾਰੇ ਜਿਹੜੀਆਂ ਸੰਗਤਾਂ ਸੀ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤ ਕਰਨ ਵਾਸਤੇ ਇਕੱਤਰ ਹੋਏ ਸੀ। ਅਤੇ ਜਿਸ ਤਰ੍ਹਾਂ ਕਰਿਆ ਕਰਦੇ ਸੀ ਜੋ ਹੋਰਾਂ ਧਰਮਾਂ ਵਿੱਚ, ਉਹ ਦੀਵੇ ਲਾ ਕਰਕੇ ਜੋ ਫਿਰ ਉਹ ਮੰਨਦੇ ਹਨ ਕਿ ਲਕਸ਼ਮੀ ਆਉਂਦਾ ਹੈ ਉਹਨਾਂ ਦੇ ਘਰਾਂ ਵਿੱਚ। ਪਰ ਜਿਹੜੇ ਗੁਰਸਿੱਖ ਸੀ ਉਸ ਵਕਤ ਜਦੋਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਬੰਦੀ ਛੋੜ ਦਾ, ਅਤੇ ਜਦੋਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਵਿਖੇ ਪਹੁੰਚਦੇ ਹਨ, ਗੁਰਸਿੱਖਾਂ ਨੂੰ ਖੁਸ਼ੀ ਵਿੱਚ ਗੁਰਸਿੱਖਾਂ ਨੇ ਉਸ ਵਕਤ ਫਿਰ ਦੀਪਮਾਲਾ ਕੀਤੀ। ਦੀਵੇ ਦੇਸੀ ਘਿਓ ਦੇ, ਸੁੱਚੇ ਪਵਿੱਤਰ ਦੇਸੀ ਘਿਓ ਦੇ ਲਾ ਕਰਕੇ ਉੱਥੇ ਫਿਰ
ਬੱਤੀਆਂ ਲਾਉਣੀਆਂ ਕੀਤੀਆਂ ਕਿ ਖੁਸ਼ੀ ਵਿੱਚ ਵੀ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਹੁਣ ਵਾਪਸ ਅੰਮ੍ਰਿਤਸਰ ਦੀ ਧਰਤੀ ਉਹ ਪਹੁੰਚੇ ਹਨ। ਇਹ ਖੁਸ਼ੀ ਵਿੱਚ ਸਾਧ ਸੰਗਤ ਜੀ ਫਿਰ ਆਪਾਂ ਸਾਰੇ ਸਿੱਖ ਇਕੱਤਰ ਹੋ ਕਰਕੇ ਸੰਗਤ ਕਰਦੇ ਹਾਂ ਦੀਵਾਲੀ ਦੇ ਦਿਨ ਉੱਤੇ ਅਤੇ ਦੀਪਮਾਲੇ ਸੋ ਦੀਵੇ ਲਾਉਂਦੇ ਹਾਂ ਇਸ ਖੁਸ਼ੀ ਵਿੱਚ। ਅਤੇ ਜਿਸ ਤਰ੍ਹਾਂ ਦੂਜੇ ਧਰਮ ਇਸ ਤਰ੍ਹਾਂ ਲਾਉਂਦੇ ਹਨ ਲక్ష్ਮੀ ਵੀ ਘਰੇ ਆਵੇ, ਆਪਾਂ ਆਪਦੇ ਘਰਾਂ ਵਿੱਚ ਦੀਵੇ ਲਾਉਂਦੇ ਹਾਂ ਕਿ ਸਾਡੇ ਘਰੇ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਕਿਰਪਾ ਕਰਕੇ ਉਹ ਸਾਡੇ ਘਰਾਂ 'ਤੇ ਸੋ ਕਿਰਪਾ ਕਰਨ ਆਉਣ ਸਾਡੇ ਘਰੇ। ਇਸ ਤਰ੍ਹਾਂ ਫਿਰ ਆਪਾਂ ਦੀਵੇ ਲਾਉਂਦੇ ਹਨ। ਅਤੇ ਨਾਲ ਦੀ ਨਾਲ ਇਹ ਵੀ ਸਿੱਖਿਆ ਮਿਲੀ ਜਾਂਦੀ ਹੈ ਕਿ ਜਿਹੜਾ ਸਾਡਾ ਹਿਰਦਾ ਰੂਪੀ ਦੀਵਾ ਹੈ ਇਹ ਸੰਗਤ ਰੂਪੀ ਸੋ ਸਿਮਰਨ ਭਜਨ ਕਰਕੇ ਇਹ ਫਿਰ ਆਪਦਾ ਹਿਰਦਾ ਰੂਪੀ ਦੇਵੀ ਨੂੰ ਆਪਾਂ ਲਾਉਂਦੇ ਹਾਂ। ਦੀਪਮਾਲਾ ਇਸ ਤਰ੍ਹਾਂ ਕਰਿਆ ਕਰਦੇ ਹਾਂ। ਇਸ ਤਰ੍ਹਾਂ ਗੁਰਸਿੱਖ ਗੁਰੂ ਖਾਲਸਾ ਮਨਾਉਂਦਾ ਹੈ। ਇਹ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦੇ ਸਮੇਂ ਤੋਂ ਸਾਰੇ ਇਕੱਤਰ ਹੁੰਦੇ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਹੁਕਮਨਾਮੇ ਵੀ ਆਉਂਦੇ ਹਨ ਕਿ ਦੀਵਾਲੀ 'ਤੇ ਇਕੱਤਰ ਹੋ ਕਰਕੇ ਗੁਰੂ ਦੀ ਸੰਗਤ ਕਰੋ, ਗੁਰੂ ਦਾ ਜਸ ਕਰੋ। ਇਹ ਇਸ ਤਰ੍ਹਾਂ ਫਿਰ ਗੁਰੂ ਖਾਲਸਾ ਦੀਪਮਾਲਾ ਦੀਵਾਲੀ ਮਨਾਉਂਦਾ ਹੈ। ਇਹ ਸੰਖੇਪ ਰੂਪ ਵਿੱਚ ਇਤਿਹਾਸ ਸੀ। ਸੰਖੇਪ ਰੂਪ ਵਿੱਚ ਇੰਗਲਿਸ਼ ਵੀ ਦੱਸਣਾ ਕਰੀਏ, ਸਤਿਗੁਰ ਕਿਰਪਾ ਕਰਨ। So on the day of Diwali and Deepamala, we will be celebrating this tomorrow as the Guru Khalsa. We celebrate this, how? We celebrate this. So when Sri Guru Arjan Dev Sahib Ji Maharaj, our fifth Guru, when they gave Shahidi in their own hukam, the Chandu Dost was the advisor of Jahangir at the time. Jahangir was the Raja. So Chandu, because obviously like we discussed when the Sri Guru Arjan Dev Sahib Ji Maharaj's Shahidi happened, Chandu wanted Sri Guru, his daughter's rishta to happen with Sri Guru Hargobind Sahib Ji Maharaj, and there was many other reasons why Chandu wanted to get back at Sri Guru Arjan Dev Sahib Ji that we discussed in the previous Katha. So Chandu advised Sri Guru Jahangir to have the Shahidi of Sri Guru Arjan Dev Sahib Ji, but obviously Sri Guru Arjan Dev Sahib Ji Maharaj is Akal Purkh Vaheguru Swaroop, is their own hukam, and in their own hukam they gave that Shahidi to teach the Khalsa Panth about Shahidi, and they gave that Shahidi. And then after this, following Sri Guru Arjan Dev Sahib Ji Maharaj's hukam, Sri Guru Hargobind Sahib Ji Maharaj Ji retired Akal Takht Sahib. They took on the Miri Piri Talwar and the Karpana, gave us that Siddhant, and they became all the Sikhs at the time became Shastrtari, and they learned how to become martial Sant Sapahis. So seeing this, Chandu was the advisor of Jahangir, and seeing this, he started getting worried in his hirda, in his heart. He started getting scared. Then now that they're becoming Shastrtari, they'll want to get badala on me for what I did to Sri Guru, what he thought he had done to Sri Guru Arjan Dev Sahib Ji. And so at that point, Jahangir, who was the Raja, he had become very ill. And seeing this, Chandu wanted to take use of this. And what he did was he advised Sri Jahangir that how to get rid of your illness, this bamari that you've got, how to get rid of it, is if you get a spiritual being to come and do bhakti in Gwalior Kira, which was the prison at the time, to do bhakti there for you for 40 days, and this is how your bamari will go. So because he was Jahangir's advisor, Jahangir listened to this, and all Jahangir knew, because Jahangir's prem for Sri Guru Hargobind Sahib Ji Maharaj was becoming more and more, and so Jahangir did benti to Sri Guru Hargobind Sahib Ji Maharaj to come, and if they could do the bhakti in the Gwalior Kira for Jahangir to get rid of his illness. Sri Guru Hargobind Sahib Ji Maharaj is Akal Purkh Vaheguru Swaroop. They are going for their own hukam, and they are going to release these 52 Raja anyway, these political prisoners that Jahangir had. So they are going to do their hukam. So Sri Guru Hargobind Sahib Ji Maharaj accepts this, and they go to the Gwalior Kila, and they stay there for 40 days. In this time, Chandu tries many tricks. He also tries to poison Sri Guru Hargobind Sahib Ji Maharaj, where he fails. And once the 40 days are done, Mata Ganga Ji, who is the Mahal of Sri Guru Arjan Dev Sahib Ji Maharaj, they're getting worried that Sri Guru Hargobind Sahib Ji Maharaj has been there for 40 days now, and they're not releasing them. So they tell Baba Buddha Sahib Ji to go with the Gursikhs to find out what is happening. Sri Guru Hargobind Sahib Ji Maharaj Ji says to Baba Buddha Sahib Ji that you don't need to do nothing yet, we are still here for now. So in their own hukam, they're staying there, and so at that point, because when time and time goes on, Mata Ganga Ji is getting worried. The Gursikhs of Sri Guru Hargobind Sahib Ji Maharaj, so they, while Jahangir is, when he sleeps, these Gursikhs take on the form of tigers, and they start scaring Jahangir when he's trying to sleep. Seeing this, he'd get very scared at night, but when he would remember Sri Guru Hargobind Sahib Ji, because Guru Hargobind Sahib Ji Maharaj is sick, they would back off at that point. And then obviously seeing all this happen in his sleep, he realized that he needs to release Sri Guru Hargobind Sahib Ji Maharaj. So he makes the decision that he's going to release them.
But Sri Guru Har Gobind Sahib Ji Maharaj, because it obviously is their hukam, they say that we are only going if we release these 52 political prisoners that you've got, these Raje, and I'm only leaving if they are allowed to come with me. And Jahangir at that point agrees, accepts, but he does a shart of his, he makes a shart of himself, and he says that we will only release these 52 Raje if they can hold onto your chola. Whoever can hold onto your chola, they will be able to get released. So at that point, Sri Guru Har Gobind Sahib Ji Maharaj told the Gursikhs to create a 50 kaliyan wala chola, so it had 52 tassels coming off that chola, 50 around the chola, and then 2 tassels at the front to tie the chola. And with this, then the 50 Raje, the political prisoners, they held the tassels, and the 2 prisoners at the front held the 2 tassels at the front. And this is how the Sri Guru Har Gobind Sahib Ji Maharaj Ji released these 52 prisoners. This is why they are known as Bandi Chhod Date, and this is why we celebrate Bandi Chhod Divas, because on that day they released these 52 Raje and they gave them mukt from that prison. And in the same way, this is how they will, if we jump the name of Akal Purkh Guru Bandi Chhod Date Guru Har Gobind Sahib Ji Maharaj will free us from this 8.4 million lives, birth and death life cycle that we go through. So after this, Sri Guru Har Gobind Sahib Ji Maharaj along with the Gursikhs, they go to Delhi where Jahangir is. And Jahangir, because he has obviously got better from his illness now, he comes in a lot of prem, and he does benti that I want to give you peta, I want to give you something. And Sri Guru Har Gobind Sahib Ji Maharaj, so at that point Jahangir says, take whatever you want. And the Gursikhs with Sri Guru Har Gobind Sahib Ji Maharaj say to Guruji that we might as well, we will take Chandu, the dust that wanted the Shahidi of Sri Guru Arjan Dev Sahib Ji, we'll take this dust. And Sri Guru Har Gobind Sahib Ji Maharaj Ji said, yes, let's take this dust. Baba Vidya Chand Sahib Ji did at that point, they grabbed Chandu and they put him in a chain and they paraded him. The Guru Khalsa paraded him all the way to Lahore. Lahore is where Sri Guru Arjan Dev Sahib Ji Maharaj Ji gave the Shahidi. And at that point, while they would parade him, Gursikhs would come and he would be in the area where the dogs would be kept, where the dirtiest places, and the Gursikhs would come and beat them with their shoes and beat him with sticks, and he would be paraded across. And then when they got to Lahore, the place of the Shahidi, the person that poured the sand, the garam sand over Sri Guru Arjan Dev Sahib Ji Maharaj, he was obviously doing his job. He didn't want to do it. Chandu forced him to do it. He became in so much sadness, and at that point he just saw anger. So what he did was he got that Loha Sariya and he stabbed it through so Chandu's chest, killed him at that point in Lahore. And what they did was the Sikhs, where all the dead dogs were kept, they went and threw Chandu on top of there. And they left Lahore, and then Deep Mala Diwali as the Gursikhs mana. So from Sri Guru Amar Das Sahib Ji Maharaj's times, on Vaisakhi and on Diwali, the Guru Khalsa, the Sangat, the Sikh Sangat would come together and do Sangat, do the Jas of Akal Purkh Guru, sing Kirtan, and they would do Sangat on these days. So from then, this tradition had carried on, and the Sikhs had come to Sachkhand Sri Harmandir Sahib, and they were doing Sangat, doing the Kirtan of Akal Purkh Guru on this day of Diwali. So Sri Guru Har Gobind Sahib Ji Maharaj along with the Gursikhs, they are on their way back, and when they come back, when they're coming, so in coincidence it is Diwali that they had a Deep Mala. And when Sri Guru Har Gobind Sahib Ji Maharaj come to Sachkhand Sri Harmandir Sahib, because it is Diwali, and the Khushi in the Gursikhs that Sri Guru Har Gobind Sahib Ji Bandi Chhod Date, they have come back. In this Khushi, everybody lights Deep Mala, they do light Dive with Deshi Kyo, and they light the Dive around the Darbar Sahib, and they carry on doing the Sangat. We learn this from Sri Guru Gobind Singh Sahib Ji Maharaj's Hukamname as well. The Sangat used to get together and do Kirtan, do Sangat on these days of Diwali and Vaisakhi. And also by Mani Singh Sahib Ji's Shahidi as well is also to do with this Diwali day. We will be able to discuss that on a later date. So this is when Sri Guru Har Gobind Sahib Ji Maharaj come back to Sachkhand Sri Harmandir Sahib, the Gursikhs light Dive and do the Sangat, and this is how the Guru Khalsa celebrates Diwali. They will light Dive. So in other religions they celebrate by lighting Dive because they want Lakshmi is a Devi Devta that to come into their house. But as Gursikhs, we light our Dive because we want Akal Purkh Guru to come into our house and bless us. And as they showed them Raje, the Bandi Chhod Date, we want Sri Guru Har Gobind Sahib Ji Maharaj to bless us as well and take us away from this 8.4 million birth and death life cycle that we've got. How do we do this? We light our
Hirda Rupi Diva. By doing the Prema Bhakti that Sri Guru Nanak Dev Sahib Ji Maharaj tells us about, this Upadesh that they give us, we do this Prema Bhakti, and that will light the Diva in our Hirda, and that is how we will celebrate Diwali, and this is how the Guru Khalsa celebrates Diwali. That is in summary how the Itihas of Diwali. So ਰਹੋ ਵਿਚਾਰ ਹੁਣ ਜਿਸ ਤਰ੍ਹਾਂ ਪਿਛਲੇ ਸਮੇਂ ਵਿੱਚ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੀ ਜੀਵਨ ਕਥਾ ਆਪਾਂ ਸ਼ੁਰੂ ਕੀਤੀ ਹੈ। ਸਤਿਗੁਰਾਂ ਦੀ ਕਿਰਪਾ ਨਾਲ ਪਿਛਲੇ ਸਮੇਂ ਵਿੱਚ ਜੋ ਕਥਾ ਆਪਾਂ ਸਰਵਣ ਕੀਤਾ ਸੀ, ਸੋ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਜਿਹੜੀ ਸੱਚੇ ਸੌਦੇ ਵਾਲੀ ਸਾਖੀ ਹੈ, ਸੋ ਬਾਬਾ ਕਾਲੂ ਜੀ ਨੇ ਚਪੇੜਾ ਮਾਰੀਆਂ ਸੀ ਸਤਿਗੁਰਾਂ ਨੂੰ, ਅਤੇ ਇਸੇ ਤਰ੍ਹਾਂ ਫਿਰ ਸਤਿਗੁਰਾਂ ਨੇ ਇਹ ਉਦਾਸ ਬਿਰਤੀ ਜਿਹੜੀ ਆਪਦੇ ਹੁਕਮ ਅਨੁਸਾਰ ਧਾਰਨ ਕੀਤੀ ਹੈ। ਸੋ ਬੇਬੇ ਨਾਨਕੀ ਜੀ ਦਾ ਵਿਆਹ ਹੁੰਦਾ ਹੈ। ਜਿਹੜਾ ਰਾਏ ਬੁਲਾਰ ਹੈ ਉਹ ਰਾਏਪੁਰ ਦੀ ਤਲਵੰਡੀ ਦਾ ਰਾਜਾ ਹੈ। ਉਹਨੇ ਸੋ ਆਪ ਬੇਬੇ ਨਾਨਕੀ ਨੂੰ ਆਪਦੀ ਪੁੱਤਰੀ ਦਾ ਸਮਾਨ ਵੇਖ ਕਰਕੇ ਉਹਨੇ ਚੰਗਾ ਰਿਸ਼ਤਾ ਸੋ ਸੁਲਤਾਨਪੁਰ ਲੋਧੀ ਵਿਖੇ ਲੱਭਿਆ ਹੈ। ਉਸ ਦਾ ਨਾਂ ਸੀ ਭਾਈ ਜੈ ਰਾਮ ਜੀ, ਅਤੇ ਉਹ ਫਿਰ ਵਿਆਹ ਹੋ ਗਿਆ ਹੈ। ਅਤੇ ਕੁਛ ਸਮਾਂ ਬਾਅਦ ਬਾਬਾ ਕਾਲੂ ਜੀ ਸਤਿਗੁਰਾਂ ਦੇ ਪਿਤਾ ਜੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੂੰ ਕਹਿੰਦੇ ਹਨ ਕਿ ਹੁਣ ਤੁਸੀਂ ਸੋ ਬੇਬੇ ਨਾਨਕੀ ਨੂੰ ਮਿਲਣ ਜਾਓ, ਕਿਉਂ ਕਰਕੇ ਹੁਣ ਕੁਝ ਕੁ ਦਿਨ ਹੋ ਗਏ ਹਨ। ਇਹ ਤੁਹਾਡੇ ਜੋ ਫਰਜ਼ ਬਣਦਾ ਹੈ, ਤੁਸੀਂ ਬੇਬੇ ਨਾਨਕੀ ਜੀ ਨੂੰ ਇੱਥੇ ਘਰੇ ਲਿਆਉਣਾ ਕਰੋ। ਅਤੇ ਜਿਸ ਤਰ੍ਹਾਂ ਆਪਾਂ ਸਰਵਣ ਕੀਤਾ ਸੀ, ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਬਾਬਾ ਕਾਲੂ ਜੀ ਨੂੰ ਹੁਣ ਇਸ ਤਰ੍ਹਾਂ ਸੁਣਦੇ ਨਹੀਂ, ਕਿਉਂ ਕਰਕੇ ਜਿਸ ਤਰ੍ਹਾਂ ਚਪੇੜਾ ਮਾਰੀਆਂ ਹਨ ਸਤਿਗੁਰਾਂ ਨੇ ਇਹ ਉਦਾਸ ਬਿਰਤੀ ਧਾਰਨ ਕੀਤੀ ਹੋਈ ਹੈ। ਬਾਬਾ ਕਾਲੂ ਜੀ ਵੇਖ ਕਰਕੇ ਇਹ ਫਿਰ ਰਾਏ ਬੁਲਾਰ ਨੂੰ ਜਾਂਦੇ ਹਨ ਕਿ ਰਾਏ ਬੁਲਾਰ ਨੂੰ ਬੇਨਤੀ ਕਰਦੇ ਹਨ ਕਿ ਹੁਣ ਸਤਿਗੁਰੂ ਮੇਰੀ ਗੱਲ ਨਹੀਂ ਸੁਣਦੇ, ਤੁਸੀਂ ਕਿਰਪਾ ਕਰਕੇ ਇਹਨਾਂ ਨੂੰ ਦੱਸਣਾ ਕਰੋ ਵੀ ਬੇਬੇ ਨਾਨਕੀ ਜੀ ਨੂੰ ਮਿਲਣ ਜਾਣ। ਇਸੇ ਤਰ੍ਹਾਂ ਹੁੰਦਾ ਹੈ। ਫਿਰ ਰਾਏ ਬੁਲਾਰ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਸੱਦਦਾ ਹੈ, ਸਤਿਗੁਰੂ ਨੂੰ ਬੇਨਤੀ ਕਰਦਾ ਹੈ ਕਿ ਹੁਣ ਸਤਿਗੁਰੂ ਜੀ ਤੁਸੀਂ ਜਾਣਾ ਕਰੋ, ਇਹ ਤੁਹਾਡਾ ਫਰਜ਼ ਬਣਦਾ ਹੈ। ਰਾਏ ਬੁਲਾਰ ਬਜ਼ੁਰਗ ਹੋਣ ਕਰਕੇ ਸੋ ਰਾਜਾ ਹੋਣ ਕਰਕੇ ਸਤਿਗੁਰਾਂ ਨੇ ਉਹਦਾ ਹੁਕਮ ਮੰਨਣਾ ਕੀਤਾ, ਸੋ ਹੁਕਮ ਨਹੀਂ ਸਤਿਗੁਰਾਂ ਨੇ ਬੇਨਤੀ ਮੰਨਣਾ ਕੀਤੀ। ਅਤੇ ਉਸ ਵਕਤ ਫਿਰ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨਾਲ ਭਾਈ ਬਾਲਾ ਜਾਂਦਾ ਹੈ। ਉਹ ਫਿਰ ਬੇਬੇ ਨਾਨਕੀ ਦੇ ਸੋ ਘਰੇ ਜਾਂਦੇ ਹਨ ਸੁਲਤਾਨਪੁਰ ਲੋਧੀ ਵਿਖੇ। ਉੱਥੇ ਭਾਈ ਜੈ ਰਾਮ ਜੀ ਬੜੇ ਖੁਸ਼ ਪ੍ਰਸੰਨ ਹੁੰਦੇ ਹਨ, ਸੇਵਾ ਕਰਦੇ ਹਨ। ਕੁਝ ਦਿਨ ਸੋ 2 ਦਿਨ ਉੱਥੇ ਬਤੀਤ ਕਰਕੇ ਸਤਿਗੁਰੂ ਜੀ ਵਾਪਸ ਘਰੇ ਆਉਂਦੇ ਹਨ। ਅਤੇ ਜਦੋਂ ਘਰੇ ਆਉਂਦੇ ਹਨ ਬਾਬਾ ਸੋ ਰਾਏ ਬੁਲਾਰ ਬੁਲਾਉਂਦਾ ਹੈ ਸਤਿਗੁਰਾਂ ਨੂੰ। ਸਤਿਗੁਰਾਂ ਨੇ ਬੜਾ ਜਸ ਕੀਤਾ ਹੈ ਰਾਏ ਬੁਲਾਰ ਨੂੰ ਕਿ ਭਾਈ ਜੈ ਰਾਮ ਜੀ ਬਹੁਤ ਚੰਗੇ ਸੋ ਹੈਗੇ ਹਨ। ਅਤੇ ਉਸ ਵਕਤ ਫਿਰ ਉੱਥੇ ਕਥਾ ਸਮਾਪਤ ਕੀਤੀ ਸੀ। ਹੁਣ ਜੋ ਅੱਗੇ ਕਥਾ ਚੱਲੂਗੀ, ਆਪਾਂ ਸਾਰੇ ਪ੍ਰੇਮ ਸ਼ਰਧਾ ਨਾਲ ਮਨ ਚਿਤ ਬਿਰਤੀਆਂ ਇਕਾਗਰ ਕਰਕੇ ਕਥਾ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਵਈਆ ਰਾਗ ਵਿਰੋਧ ਤੇ ਬ੍ਰਿਤ ਨਿਰੋਧਨ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਉਹ ਸਤਿਗੁਰੂ ਜੀ ਜਿਨ੍ਹਾਂ ਦੇ ਬਿਰਤੀ ਵਿੱਚ ਜਿਹੜਾ ਮੋਹ ਹੈ ਉਹ ਸਤਿਗੁਰਾਂ ਨੇ ਸਦਾ ਵਾਸਤੇ ਰੋਕਿਆ ਹੈ, ਕਿਉਂ ਕਰਕੇ ਅਕਾਲ ਪੁਰਖ ਵਾਹਿਗੁਰੂ ਦੇ ਸਰੂਪ ਹਨ। ਆਦ ਤੇ ਰੀਤ ਸਦਾ ਜਿਨ ਕੀ। ਤੇ ਸਦਾ ਵਾਸਤੇ ਇਹ ਮੋਹ ਰੋਕਿਆ ਹੋਇਆ ਹੈ ਆਪਦੀ ਬਿਰਤੀ ਵਿੱਚ। ਇਹ ਰੀਤੀ ਸਤਿਗੁਰਾਂ ਨੇ ਕਰਨਾ ਕੀਤੀ ਹੈ। ਸਵੈ ਨ ਸਕੈ ਹਰਖੰ ਮਨ ਸ਼ੋਕ ਦਵੈ। ਤੇ ਹਰਖ ਜਿਹੜਾ ਹਰਖੰ ਸੋ ਖੁਸ਼ੀ ਜਿਹੜੀ ਹੁੰਦੀ ਹੈ, ਤੇ ਸੋਗ ਜਿਹੜਾ ਹੁੰਦਾ ਹੈ, ਇਹ ਦੋਵੇਂ ਚੀਜ਼ਾਂ ਇਹ ਸਤਿਗੁਰਾਂ ਤੋਂ ਰਹਿਤ ਹਨ। ਸਤਿਗੁਰੂ ਇਹ ਚੀਜ਼ਾਂ ਤੋਂ ਰਹਿਤ ਹਨ। ਜਿਉਂ ਦਲ ਕੰਜ ਜਲੰਕਨ ਕੀ। ਜਿਸ ਤਰ੍ਹਾਂ ਇੱਕ ਕਮਲ ਰੂਪੀ ਫੁੱਲ ਤੇ ਸੋ ਕਮਲ ਫੁੱਲ ਤੇ ਜੇ ਇੱਕ ਜਲ ਦੇ ਬੂੰਦ ਜੋ ਡਿੱਗ ਜਾਵੇ ਉਹ ਜਦੇ ਹੀ ਇੱਕਦਮ ਥੱਲੇ ਡਿੱਗ ਜਾਂਦੀ ਹੈ। ਇਸੇ ਹੀ ਤਰ੍ਹਾਂ ਇਹ ਜਿਹੜੇ ਹਰਖ ਤੇ ਸੋਗ ਹੈ ਇਹ ਸਤਿਗੁਰੂ ਇਤਨਾਂ ਤੋਂ ਰਹਿਤ ਹਨ। ਏਕ ਸੇ ਆਨੰਦ ਮੈਂ ਮਗਨੰ। ਸੋ ਇੱਕ ਰਸ ਸਤ ਚਿੱਤ ਆਨੰਦ ਸਰੂਪ ਅਕਾਲ ਪੁਰਖ ਵਾਹਿਗੁਰੂ ਹਨ। ਆਪ ਦੇ ਆਨੰਦ ਵਿੱਚ ਮਸਤ ਰਹਿੰਦੇ ਹਨ। ਇੱਕ ਰਸ ਹੋ ਕਰਕੇ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਜਗਤ ਦੇ ਤਾਰਨ ਕਰਨ ਵਾਲੇ। ਜਗਤ ਤਾਰਨ ਲੀਲਾ ਕਰੇ ਤਨ ਕੀ। ਤੇ ਇਸੇ ਹੀ ਤਰ੍ਹਾਂ ਜਗਤ ਦੇ ਮਾਲਕ ਇਹ ਸੰਸਾਰ ਨੂੰ ਤਾਰਨ ਵਾਸਤੇ ਇਸ ਤਰ੍ਹਾਂ ਫਿਰ ਸਤਿਗੁਰੂ ਜੀ ਆਪਦੀ ਲੀਲਾ ਕਰਿਆ ਕਰਦੇ ਹਨ। ਐਸੇ ਗੁਰੂ ਕੀ ਜੋ ਸਤ ਸੰਗਤ। ਕਵੀ ਭਾਈ ਸੰਤੋਖ ਸਿੰਘ ਸਾਹਿਬ ਜੀ ਦੱਸਦੇ ਹਨ ਕਿ ਐਸੇ ਗੁਰੂ ਕੋ ਜੋ ਸਤ ਸੰਗਤ ਕਰਦਾ ਹੈ, ਐਸੇ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਜਿਹੜੀ ਸਤ ਸੰਗਤ ਕਰਦੇ ਹਨ। ਸੇਵਤ ਕਿਆ ਉਪਮਾ ਤਿਨ ਕੀ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਸਤ ਸੰਗਤ ਕਰਕੇ ਜੋ ਸੇਵਾ ਕਰਦੇ ਹਨ,
ਕਵੀ ਭਾਈ ਸੰਤੋਖ ਸਿੰਘ ਸਾਹਿਬ ਜੀ ਦੱਸਦੇ ਹਨ ਕਿ ਉਹਨਾਂ ਦੀ ਕੀ ਉਪਮਾ ਆਪਾਂ ਕਰ ਸਕਦੇ ਹਾਂ। ਦੋਹਰਾ ਉਦਾਸੀਨ ਬ੍ਰਿਤ ਮੈਂ ਸਦਾ। ਸੋ ਇਸ ਵਕਤ ਹੁਣ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਉਦਾਸੀ ਉਪਰਾਮ ਬਿਰਤੀ ਧਾਰਨ ਕੀਤੀ ਹੋਈ ਹੈ ਆਪਦੇ ਹੁਕਮ ਅਨੁਸਾਰ। ਸ੍ਰੀ ਬੇਦੀ ਕੁਲਕੇਤ ਸ਼੍ਰੋਮਣੀ ਬੇਦੀ ਕੁਲਾਂ ਦੇ ਨਿਸ਼ਾਨ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਅਸਬਿਦ ਦਿਵਸ ਬਿਤਾਵਈ। ਸੋ ਇਸ ਤਰ੍ਹਾਂ ਆਪਦੇ ਦਿਨ ਰਾਤ ਬਤੀਤ ਕਰਦੇ ਹਨ ਸਤਿਗੁਰੂ ਜੀ ਉਦਾਸ ਬਿਰਤੀ ਧਾਰਨ ਕਰਕੇ। ਜਗ ਤਾਰਨ ਕੇ ਹੇਤ ਜਗਤ ਦੇ ਮਾਲਕ ਜਗਤ ਨੂੰ ਤਾਰਨ ਵਾਲੇ ਸਤਿਗੁਰੂ ਜੀ। ਕਬਿਤ ਬਹੁਰ ਜੈ ਰਾਮ ਚਲ ਆਇਓ ਸਸੁ ਰਾਮ ਧਾਮ। ਸੋ ਕੁਝ ਕੁ ਦਿਨ ਬਾਅਦ ਸੋ ਭਾਈ ਜੈ ਰਾਮ ਜੀ ਆਪਦੇ ਸੁਲਤਾਨਪੁਰ ਨਗਰੀ ਤੋਂ ਚੱਲ ਕਰਕੇ ਆਇਆ ਹੈ ਆਪਦੇ ਸਹੁਰੇ ਪਰਿਵਾਰ ਸਹੁਰੇ ਘਰ ਵਿੱਚ ਆਇਆ ਹੈ ਤਲਵੰਡੀ ਨਗਰੀ ਵਿੱਚ। ਜਾਕੋ ਅਬ ਰਾਮ ਬੇਖ ਲੀਨੇ ਹਿਤ ਨਾਨਕੀ। ਬੜੇ ਸੁੰਦਰ ਵਸਤਰ ਪਹਿਨ ਕਰਕੇ ਉਹ ਆਇਆ ਹੈ ਬੇਬੇ ਨਾਨਕੀ ਜੀ ਨੂੰ ਵਾਪਸ ਲੈਣ ਵਾਸਤੇ ਆਇਆ ਹੈ। ਸੁਣ ਕੇ ਬੁਲਾਰ ਨੇ ਬੁਲਾਏ ਪਠਾ ਤਾਤ ਕਾ। ਤੇ ਫਿਰ ਉਸ ਵਕਤ ਜਦੋਂ ਰਾਜ ਬੁਲਾਰ ਨੂੰ ਪਤਾ ਲੱਗਦਾ ਹੈ ਰਾਜੇ ਨੂੰ, ਉਸ ਹੀ ਵਕਤ ਆਪਦੇ ਨੌਕਰ ਨੂੰ ਭੇਜ ਕਰਕੇ ਸੇਵਕ ਨੂੰ ਭੇਜ ਕਰਕੇ ਉਸ ਹੀ ਵਕਤ ਭਾਈ ਜੈ ਰਾਮ ਜੀ ਨੂੰ ਆਪਦੇ ਕੋਲ ਬੁਲਾਉਂਦਾ ਹੈ। ਆਇਓ ਮਿਲਿਓ ਭਲੀ ਰੀਤ ਕਰੀ ਸਨਮਾਨ ਕੀ। ਅਤੇ ਬਹੁਤ ਹੀ ਸੋ ਆਦਰ ਸਤਿਕਾਰ ਨਾਲ ਬੜੀ ਰੀਤੀ ਨਾਲ ਬਹੁਤ ਹੀ ਸਤਿਕਾਰ ਨਾਲ ਭਾਈ ਜੈ ਰਾਮ ਜੀ ਨੂੰ ਸਨਮਾਨ ਕਰਦੇ ਹਨ, ਸਤਿਕਾਰ ਨਾਲ ਘਰੇ ਲਿਆਉਂਦੇ ਹਨ। ਕੁਸਲ ਪ੍ਰਸੰਗ ਕਰ ਰਿਦੇ ਮੈਂ ਆਨੰਦ ਧਾਰ। ਸੋ ਪਹਿਲਾਂ ਭਾਈ ਜੈ ਰਾਮ ਜੀ ਤੇ ਰਾਏ ਬੁਲਾਰ ਕੁਸ਼ਲ ਪ੍ਰਸੰਗ ਸੋ ਆਪਦੀ ਰਾਜੀ ਖੁਸ਼ੀ ਪੁੱਛਦੇ ਹਨ। ਇਸ ਤਰ੍ਹਾਂ ਫਿਰ ਆਪਦੇ ਹਿਰਦੇ ਵਿੱਚ ਆਨੰਦ ਧਾਰਦੇ ਹਨ। ਬੋਲਿਓ ਸਮਝਾਨ ਹਿਤ ਬਿਦ ਗਤ ਦਾਨ ਕੀ। ਅਤੇ ਫਿਰ ਉਸ ਵਕਤ ਜਿਹੜਾ ਰਾਏ ਬੁਲਾਰ ਸੀ ਗਤ ਦਾਨ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਮੁਕਤੀ ਦਾਤੇ ਉਹਨਾਂ ਦੇ ਪ੍ਰਤੀ ਰਾਏ ਭਾਈ ਜੈ ਰਾਮ ਜੀ ਨੂੰ ਸਮਝਾਉਣ ਵਾਸਤੇ ਉਸ ਵਕਤ ਫਿਰ ਰਾਏ ਬੁਲਾਰ ਬੋਲਣ ਲੱਗਿਆ। ਕੀ ਕਹਿਣ ਲੱਗਿਆ? ਕਲਾਵਾਨ ਨਾਨਕ ਸੁਜਾਨ ਕੋ ਤੂੰ ਭਲੇ ਮਾਨ। ਹੇ ਭਾਈ ਜੈ ਰਾਮ ਜੀ ਜਿਹੜੇ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਹਨ ਉਹ ਬਹੁਤ ਹੀ ਕਲਾਵਾਨ ਹਨ, ਸ਼ਕਤੀ ਵਾਲੇ ਹਨ। ਕਲਹ ਕਰਤ ਕਾਲੂ ਸਮਝ ਨ ਸਿਆਨ ਕੀ। ਪਰ ਜਿਹੜਾ ਬਾਬਾ ਕਾਲੂ ਹੈ ਉਹਨਾਂ ਦਾ ਪਿਤਾ ਉਹ ਲੜਾਈ ਝਗੜਾ ਵਾਲਾ ਹੈ, ਝਗੜੇ ਵਿੱਚ ਹੀ ਰਹਿੰਦਾ ਹੈ, ਉਹ ਸਿਆਣਪ ਦੀ ਝਗੜੇ ਵਿੱਚ ਰਹਿੰਦਾ ਹੈ। ਮੇਰੋ ਕਹਿਓ ਮਾਨ ਨਿਜ ਰੱਖੋ ਕਰ ਮਾਨ ਸਨ। ਹੇ ਭਾਈ ਜੈ ਰਾਮ ਜੀ ਤੂੰ ਮੇਰੀ ਗੱਲ ਮੰਨਣਾ ਕਰ। ਤੂੰ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਕੁਝ ਸਮਾਂ ਵਾਸਤੇ ਤੂੰ ਆਪਦੇ ਘਰ ਰੱਖਣਾ ਕਰ। ਉਤੇ ਕਿਤ ਥਾਨ ਬਿਦ ਵਿਆਹ ਕੀ ਮਲੀ ਜੀਏ। ਤੇ ਆਪਦੇ ਘਰੇ ਰੱਖ ਕਰਕੇ ਕਿਉਂ ਕਰਕੇ ਬਾਬਾ ਕਾਲੂ ਜੀ ਬਹੁਤ ਹੀ ਲੜਾਈ ਝਗੜਾ ਕਰਦਾ ਰਹਿੰਦਾ ਹੈ। ਆਪਦੇ ਘਰੇ ਰੱਖ ਕਰਕੇ ਫਿਰ ਉੱਥੇ ਕੁਝ ਸਮਾਂ ਵਾਸਤੇ ਉੱਥੇ ਹੀ ਕੋਈ ਵਧੀਆ ਰਿਸ਼ਤਾ ਲੱਭ ਕਰਕੇ ਉੱਥੇ ਹੀ ਸਤਿਗੁਰਾਂ ਦਾ ਵਿਆਹ ਕਰਾ ਦੋ। ਸੇਵੋ ਸਭ ਭਾਂਤ ਸੋ ਮਿਟਾਏ ਮਨ ਭਰਾਤ ਮੀਤ। ਇਹ ਭਾਈ ਜੈ ਰਾਮ ਜੀ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਸੇਵਾ ਕਰਕੇ ਬੜੇ ਪ੍ਰੇਮ ਸ਼ਰਧਾ ਨਾਲ ਸਤਿਗੁਰਾਂ ਦੀ ਸੇਵਾ ਕਰਕੇ ਸਾਰੇ ਸਾਡੇ ਜਿਹੜੇ ਭਰਮ ਹੈ ਉਹ ਨਾਸ ਹੋ ਜਾਂਦੇ ਹਨ। ਭੂਲ ਹੋ ਨਾ ਪ੍ਰਤਕੂਲ ਹੋਨੀ ਮਤ ਕੀਜੀਏ। ਤੇ ਇੱਕ ਗੱਲ ਇਹ ਵੀ ਤੂੰ ਯਾਦ ਕਰ ਲੈ ਜੇ ਕਦੇ ਭੁਲੇਖੇ ਨਾਲ ਵੀ ਤੂੰ ਉਲਟ ਚਲ ਗਿਆ ਸਤਿਗੁਰਾਂ ਨੂੰ ਤੇਰਾ ਵੀ ਉਲਟਾ ਹੋ ਜਾਊਗਾ। ਸਵਾਰਥ ਪਰਮਾਰਥ ਮੈਂ ਜਨਮ ਪਦਾਰਥ ਕੈ। ਇਹ ਭਾਈ ਜੈ ਰਾਮ ਜੇ ਤੂੰ ਆਪਦਾ ਜਨਮ ਸਫਲਾ ਕਰਨਾ ਹੈ, ਜੇ ਤੂੰ ਆਪਦਾ ਜੋ ਜਨਮ ਮਰਨਾ ਕੱਟਣਾ ਹੈ ਜਿਹੜਾ 84 ਲੱਖ ਜੂਨਾਂ ਦੇ ਗੇੜੇ ਹਨ ਸਾਡੇ ਇਹ ਜੇ ਤੂੰ ਨਾਸ ਕਰਨੇ ਹਨ। ਚਾਹੋ ਜੇ ਸਖਾਰਥਾ ਤੋਂ ਨੀਕੇ ਲੱਖ ਲੀਜੀਏ। ਫਿਰ ਮੇਰੀ ਗੱਲ ਮੰਨਣਾ ਕਰ ਤੂੰ ਸਤਿਗੁਰਾਂ ਨੂੰ ਕੁਝ ਸਮਾਂ ਵਾਸਤੇ ਆਪਦੇ ਘਰੇ ਲੈ ਜਾ, ਬੜੇ ਪ੍ਰੇਮ ਸ਼ਰਧਾ ਨਾਲ ਸੇਵਾ ਕਰੀ। ਇੱਕ ਤਾਂ ਕਹਿਨ ਮੇਰੇ ਦੂਜੇ ਸੰਬੰਧ ਤੇਰੋ। ਸੋ ਇੱਕ ਤਾਂ ਗੱਲ ਇਹ ਹੈ ਵੀ ਮੈਂ ਤੈਨੂੰ ਦੱਸਣਾ ਕੀਤਾ ਹੈ ਤੂੰ ਸਤਿਗੁਰਾਂ ਨੂੰ ਲੈ ਜਾ। ਦੂਜੀ ਗੱਲ ਇਹ ਹੈ ਤੇ ਤੇਰਾ ਸੰਸਾਰੀ ਸੰਬੰਧ ਵੀ ਹੈ ਸਤਿਗੁਰਾਂ ਨਾਲ। ਤੀਜੇ ਨਿਜ ਭਲਾ ਹੈਰੋ ਸੇਵ ਮੈਂ ਪ੍ਰਸੀਜੀਏ। ਤੇ ਤੀਜੀ ਗੱਲ ਇਹ ਹੈ ਜੇ ਤੂੰ ਬੜੀ ਪ੍ਰੇਮ ਸ਼ਰਧਾ ਨਾਲ ਸਤਿਗੁਰਾਂ ਦੀ ਸੇਵਾ ਕਰੂੰਗਾ ਤੇਰਾ ਤਾਂ ਭਲਾ ਹੀ ਭਲਾ ਹੋਵੇਗਾ। ਦੋਹਰਾ ਕਲ ਹੀ ਕਾਲੂ ਕਲਹ ਕਰ। ਤੇ ਜਿਹੜਾ ਬਾਬਾ ਕਾਲੂ ਹੈ ਸਤਿਗੁਰਾਂ ਦਾ ਪਿਤਾ ਇਹ ਤਾਂ ਝਗੜਾਲੂ ਹੈ, ਲੜਾਈ ਝਗੜੇ ਵਿੱਚ ਰਹਿੰਦਾ ਹੈ ਸਤਿਗੁਰਾਂ ਨਾਲ। ਯਾ ਤੇ ਰਹਿ ਉਦਾਸ। ਤੇ ਇਸ ਹੀ ਕਰਕੇ ਲੜਾਈ ਝਗੜੇ ਕਰਕੇ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਉਦਾਸ ਬਿਰਤੀ ਧਾਰਨ ਕੀਤੀ ਹੋਈ ਹੈ। ਜਾਹੋ ਜਬਹਿ ਨਿਜ ਸਦਨ ਕੋ। ਇਹ ਭਾਈ ਜੈ ਰਾਮ ਤੂੰ ਮੇਰੀ ਗੱਲ ਮੰਨਣਾ ਕਰ ਤੂੰ ਹੁਣ ਜਾ ਬੇਬੇ ਨਾਨਕੀ ਨੂੰ ਲੈ ਕੇ ਜਾ। ਤੂੰ ਉੱਥੇ ਜਾ ਹੁਣ ਕੁਝ ਸਮਾਂ ਤੇ 2-3 ਦਿਨਾਂ ਬਾਅਦ
ਹਾਂਜੀ। ਪੁਨ ਪਠਾਵਹੁ ਤੁਮ ਪਾਸ। 2-3 ਦਿਨਾਂ ਬਾਅਦ ਮੈਂ ਆਪ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੂੰ ਤੇਰੇ ਕੋਲ ਭੇਜਾਂਗਾ। ਸਵਈਆ ਜੈ ਰਾਮ ਤਬੈ ਹਰ ਖਾਏ ਸੋ ਹਿਰਦੇ। ਇਸ ਤਰ੍ਹਾਂ ਦੇ ਬਚਨ ਸੁਣ ਕਰਕੇ, ਰਾਏ ਬਲਾਰ ਦੇ ਬਚਨ ਸੁਣ ਕਰਕੇ ਉਸ ਵਕਤ ਭਾਈ ਜੈ ਰਾਮ ਜੀ ਆਪਦੇ ਹਿਰਦੇ ਵਿੱਚ ਬਹੁਤਾ ਹੀ ਖੁਸ਼ ਪ੍ਰਸੰਨ ਹੋਇਆ। ਕਹਿਣ ਲੱਗਿਆ ਕਹਿ ਭਾਗ ਜਗੇ ਆਪਣੇ ਵੱਡ ਜਾਨੋ। ਕਹਿਣ ਲੱਗਿਆ ਭਾਈ ਰਾਏ ਬਲਾਰ ਜੀ, ਮੇਰੇ ਜਿਹੜੇ ਭਾਗ ਹਨ ਬਹੁਤ ਹੀ ਵੱਡੇ ਭਾਗ ਹਨ, ਸਾਰੇ ਜਾਗ ਪਏ। ਪੂਰਵ ਕਰਮ ਅੰਕੁਰ ਜਬ ਭਗਟੇ, ਪੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਿਹੜੇ ਸਾਡੇ ਪੂਰਬਲੇ ਕਰਮ ਹਨ, ਜਦੋਂ ਇਹ ਜਾਗਦੇ ਹਨ ਉਦੋਂ ਹੀ ਫਿਰ ਸਾਨੂੰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਕਿਰਪਾ ਕਰਕੇ ਸੰਗਤ ਬਖਸ਼ਦੇ ਹਨ, ਸਾਧੂਆਂ ਦੀ ਸੰਗਤ ਬਖਸ਼ਦੇ ਹਨ। ਤੇ ਇਸੇ ਤਰ੍ਹਾਂ ਭਾਈ ਜੈ ਰਾਮ ਜੀ ਕਹਿਣ ਲੱਗਾ ਕਿ ਮੇਰੇ ਬਹੁਤ ਹੀ ਵੱਡੇ ਭਾਗ ਜਾਗ ਪਏ ਹਨ। ਜਿਨ ਕੀ ਉਪਮਾ ਤੁਮ ਆਪ ਕਰੋ। ਜਿਨ੍ਹਾਂ ਦੀ ਤੁਸੀਂ ਉਪਮਾ ਤੁਸੀਂ ਆਪ ਰਾਜੇ ਹੋ ਕਰਕੇ ਤੁਸੀਂ ਉਪਮਾ ਆਪ ਕਰ ਰਹੇ ਹੋ। ਸੋ ਚੱਲੇ ਮਮ ਧਾਮ ਕ੍ਰਿਤਾਰਥ ਮਾਨੋ। ਜਦੋਂ ਮੈਂ ਜਾਊਂਗਾ ਤੇ ਸਤਿਗੁਰੂ ਜੀ ਮੇਰੇ ਘਰੇ ਆਉਣਗੇ, ਮੈਂ ਤਾਂ ਇਹ ਸਫਲ ਹੀ ਸਮਝੂੰਗਾ ਕਿ ਮੇਰਾ ਸਫਲ ਹੋ ਗਿਆ ਹੈ। ਧਨ ਤੇ ਤਨ ਤੇ ਤਨ ਤੇ ਤਨ ਤੇ ਮਨ ਤੇ ਜਨ ਤੇ। ਸੋ ਤਨ ਕਰਕੇ ਸਰੀਰ ਕਰਕੇ ਤੇ ਮਨ ਕਰਕੇ, ਆਪਦੇ ਮਨ ਕਰਕੇ, ਜਨ ਕਰਕੇ, ਸੋ ਜਿਹੜੇ ਸੇਵਕ ਕਰਕੇ। ਸਭ ਆਇਸ ਮੈਂ ਤਿਨ ਕੀ ਸਿਰ ਠਾਨੋ। So with his wealth, with his body, with his mind and with his sevaks, ਸਰੀਰ ਕਰਕੇ, ਮਨ ਬਾਣੀ ਸਰੀਰ ਕਰਕੇ, ਜਿਹੜਾ ਵੀ ਸਤਿਗੁਰਾਂ ਦੀ ਆਗਿਆ ਹੋਵੇਗੀ, ਹੁਕਮ ਹੋਵੇਗੀ, ਮੈਂ ਪੂਰੀ ਸੇਵਾ ਕਰੂੰਗਾ ਸਤਿਗੁਰਾਂ ਦੀ। ਕਹਿ ਜਾਓ ਉਠ ਬੰਧਨ ਕੀਨ ਬੁਲਾਰ ਕੋ। ਇਸ ਤਰ੍ਹਾਂ ਬਚਨ ਕਰਕੇ ਫਿਰ ਉਸ ਵਕਤ ਭਾਈ ਜੈ ਰਾਮ ਜੀ ਉੱਠ ਖੜਾ ਹੋ ਗਿਆ ਤੇ ਰਾਏ ਬਲਾਰ ਨੂੰ ਸੋ ਬਜ਼ੁਰਗ ਸਮਝ ਕਰਕੇ, ਰਾਜਾ ਸਮਝ ਕਰਕੇ ਉਹਨੇ ਬੰਦਨਾ ਕੀਤੀ, ਨਮਸਕਾਰਾਂ ਕੀਤੀਆਂ। ਹੋਏ ਬਿਦਾ ਸੁਨ ਕੇਤ ਸਿਧਾਨੋ। ਤੇ ਉੱਥੋਂ ਫਿਰ ਵਿਦਾ ਹੋ ਕਰਕੇ ਉਹ ਫਿਰ ਆਪਦੇ ਸਹੁਰੇ ਪਰਿਵਾਰ ਦੇ ਘਰੇ ਚਲ ਗਿਆ। ਸੋਰਠਾ ਲੀਨ ਪਾਰ ਜਾ ਸਾਥ। ਸੋ ਪਹਿਲਾਂ ਤਾਂ ਘਰੇ ਜਾਂਦਾ ਹੈ, ਡੋਲੇ ਮਹਿ ਚੜਵਾਏ ਕਰ। ਬੇਬੇ ਨਾਨਕੀ ਜੀ ਨੂੰ ਲੈ ਕਰਕੇ ਡੋਲੇ ਤੇ ਚੜਵਾ ਦਿੱਤਾ ਹੈ। ਮਿਲ ਸ੍ਰੀ ਨਾਨਕ ਸਾਥ। ਅਤੇ ਫਿਰ ਉਸ ਵਕਤ ਫਿਰ ਭਾਈ ਜੈ ਰਾਮ ਜੀ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਮਿਲਣ ਜਾਂਦੇ ਹਨ। ਸਾਸ ਸਸਰ ਕੋ ਨਮੋ ਕਰ। ਸਤਿਗੁਰਾਂ ਨੂੰ ਮਿਲ ਕਰਕੇ ਫਿਰ ਆਪਦੇ ਸੱਸ ਸਹੁਰੇ ਨੂੰ, ਸੋ ਬਾਬਾ ਕਾਲੂ ਜੀ, ਮਾਤਾ ਤ੍ਰਿਪਤਾ ਜੀ ਨੂੰ ਮਿਲ ਕਰਕੇ ਨਮਸਕਾਰ ਕਰਕੇ ਸਨੇ ਸਨੇ ਪ੍ਰਸਥਾਨ। ਹੌਲੀ ਹੌਲੀ ਦੋਵੇਂ ਸੋ ਹੌਲੀ ਹੌਲੀ ਦੋਵੇਂ ਭਾਈ ਜੈ ਰਾਮ ਜੀ ਤੇ ਬੇਬੇ ਨਾਨਕੀ ਜੀ ਆਪਦੇ ਸੁਲਤਾਨਪੁਰ ਨਗਰੀ ਵੱਲ ਤੁਰ ਪਏ। ਯੁੱਤ ਦਾਸਨ ਕੇ ਘਰ ਗਇਓ। ਇਸ ਤਰ੍ਹਾਂ ਤੁਰਦੇ ਤੁਰਦੇ ਆਪਦੇ ਦਾਸਾਂ ਦੇ ਸਮੇਤ, ਸੇਵਕਾਂ ਦੇ ਸਮੇਤ ਘਰ ਚਲੇ ਗਏ ਹਨ। ਸਿਮਰਤ ਸਤਤ ਬਖਾਨ। ਰਸਤੇ ਵਿੱਚ ਜਾਂਦੇ ਜਾਂਦੇ ਦੋਵੇਂ ਭਾਈ ਜੈ ਰਾਮ ਜੀ ਅਤੇ ਬੇਬੇ ਨਾਨਕੀ ਜੀ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੀ ਉਸਤਤੀ ਕਰ ਰਹੇ ਹਨ। ਸ੍ਰੀ ਨਾਨਕ ਕੋ ਦੰਪਤੀ। ਅਕਾਲ ਪੁਰਖ ਵਾਹਿਗੁਰੂ ਸਤਿਚਿਤ ਆਨੰਦ ਸਰੂਪ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਉਸਤਤ ਦੋਵੇਂ ਭਾਈ ਜੈ ਰਾਮ ਜੀ ਤੇ ਬੇਬੇ ਨਾਨਕੀ ਜੀ ਰਸਤੇ ਵਿੱਚ ਕਰ ਰਹੇ ਹਨ। ਸਵਈਆ ਤਾ ਪਛਾਤ ਰਹੇ ਜਿਸ ਭਾਂਤ। ਤੇ ਫਿਰ ਜਿਸ ਤਰ੍ਹਾਂ ਫਿਰ ਹੁਣ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਆਪਦੇ ਘਰੇ ਬਤੀਤ ਹੁੰਦਾ ਹੈ ਸਮਾਂ। ਕਹੋ ਤਸ ਗਾਥ ਸੁਨੋ ਸੁਖਦਾਨੀ। ਭਾਈ ਬਾਲਾ ਜੀ ਕਥਾ ਸੁਣਾ ਰਿਹਾ ਹੈ, ਸੋ ਖਡੂਰ ਸਾਹਿਬ ਦੀ ਧਰਤੀ ਵਿਖੇ ਸਾਰੀ ਸੰਗਤ ਸੁਣ ਰਹੀ ਹੈ। ਭਾਈ ਬਾਲਾ ਜੀ ਬੇਨਤੀ ਕਰਦਾ ਹੈ, ਸੁੱਖਾਂ ਦੇ ਦਾਨ, ਸੁੱਖਾਂ ਦੇ ਖਾਨ ਸਤਿਗੁਰੂ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀ ਹੁਣ ਜਿਸ ਤਰ੍ਹਾਂ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਘਰੇ ਸਮਾਂ ਬਤੀਤ ਕਰਦੇ ਹਨ, ਉਹ ਆਪ ਜੀ ਸਰਵਣ ਕਰੋ। ਯੋਗ ਕੀ ਰੀਤ ਨ ਕੇਤ ਬਿਖੈ। ਸੋ ਹੁਣ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਉਦਾਸ ਬਿਰਤੀ ਤਾਰਨ ਕਰਕੇ ਆਪਦੇ ਘਰ ਵਿੱਚ ਯੋਗ, ਸੋ ਇਕਾਂਤ ਵਿੱਚ ਬੈਠ ਕਰਕੇ ਇੱਕ ਰਸ ਆਪਦੇ ਪ੍ਰੇਮਾ ਭਗਤੀ ਅਕਾਲ ਪੁਰਖ ਵਾਹਿਗੁਰੂ ਆਪਦੇ ਨਿਰੰਕਾਰ ਸਰੂਪ ਵਿੱਚ ਲੀਨ ਹਨ। ਵਰਤੈ ਨਿਰਲੇਪ ਵਿਖੇਪਤਾ ਹਾਨੀ। ਸੋ ਵਿਖੇਪ ਤੋਂ ਰਹਿਤ ਹੋ ਕਰਕੇ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਆਪਦੇ ਨਿਰੰਕਾਰ ਸਰੂਪ ਆਪ ਦੇ ਵਿੱਚ ਹੀ ਲੀਨ ਹੋਏ ਹਨ। ਜੈਸੇ ਵਿਦੇਹ ਰਹਿਓ ਗ੍ਰਹਿਸਥਾਸ਼ਰਮ। ਘਰੇ ਇਕਾਂਤ ਵਿੱਚ ਬੈਠ ਕਰਕੇ ਪ੍ਰੇਮਾ ਭਗਤੀ ਦਾ ਉਪਦੇਸ਼ ਦੱਸ ਰਹੇ ਹਨ, ਪ੍ਰੇਮਾ ਭਗਤੀ ਕਰ ਰਹੇ ਹਨ। ਹੈ ਅਜਲੋ ਪਰ ਤਛ ਕਹਾਣੀ। ਭਾਈ ਬਾਲਾ ਜੀ ਦੱਸ ਰਹੇ ਹਨ, ਪ੍ਰਤੱਖ ਹੈ ਸੋ ਕਹਾਣੀ ਸੁਣਨਾ ਕਰੋ। ਪਾਵਕ ਬੀਚ ਵਿਭੂਤ ਛਪੈ। ਸੋ ਜਿਸ ਤਰ੍ਹਾਂ ਅੱਗ ਜਿਹੜੀ ਹੁੰਦੀ ਹੈ, ਜਦੋਂ ਸੁਭਾਅ ਵਿੱਚ ਉਹ ਛਪ ਜਾਂਦੀ ਹੈ ਅੱਗ, ਹਾਂਜੀ, ਤਿਵ ਰਾਖੀ ਛਪਾਏ ਕਲਾ ਗੁਣ ਖਾਨੀ। ਇਸੇ ਹੀ ਤਰ੍ਹਾਂ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੀ ਜਿਹੜੀ ਉਹਨਾਂ ਦੀ ਸ਼ਕਤੀ ਹੈ,
ਉਹ ਇਸ ਤਰ੍ਹਾਂ ਛਪਾ ਕਰਕੇ ਰੱਖਦੇ ਹਨ ਗੁਣਾਂ ਦੇ ਖਾਨ। ਸੋਰਠਾ ਲਖ ਨ ਸਕਹਿ ਅਨਜਾਨ। ਬਹੁਤ ਸਾਰੇ ਜਿਹੜੇ ਲੱਖਾਂ ਦੀ ਗਿਣਤੀ ਦੇ ਲੋਕ ਉਹ ਅਣਜਾਣ ਹਨ, ਉਹ ਸਤਿਗੁਰਾਂ ਦੀ ਸ਼ਕਤੀ ਨਹੀਂ ਜਾਣ ਸਕਦੇ। ਬਕਹਿ ਸੇ ਅਸ ਮਿਲ ਪਰਸ ਪਰ। ਤੇ ਜਿਹੜੇ ਲੋਕ ਹਨ ਤਲਵੰਡੀ ਦੇ ਇਸ ਤਰ੍ਹਾਂ ਆਪ ਮਿਲ ਵਰਤ ਕੇ ਇਸ ਤਰ੍ਹਾਂ ਗੱਲਾਂ ਕਰਦੇ ਹਨ ਕਾਜ ਕਠਨ ਜਗ ਜਾਨ। ਕਿ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਜਿਹੜਾ ਕੰਮ ਕਾਰਜ ਹੁੰਦਾ ਹੈ ਉਹ ਔਖਾ ਹੈ। ਇਸ ਤਰ੍ਹਾਂ ਗੱਲਾਂ ਕਰਦੇ ਹਨ ਵੀ ਕੰਮ ਕਾਰਜ ਕਰਨਾ ਬਹੁਤ ਔਖਾ ਹੈ। ਬਿਨ ਮਤ ਹੋਏ ਨ ਆਵਈ। ਤੇ ਜਿਹੜਾ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਉਹ ਕੋਈ ਕੰਮ ਕਾਰ ਨਹੀਂ ਕਰਦੇ। ਇਸ ਤਰ੍ਹਾਂ ਫਿਰ ਸੋ ਗੱਲਾਂ ਕਰਦੇ ਹਨ ਆਪਸ ਵਿੱਚ ਵੀ ਸਤਿਗੁਰਾਂ ਤੋਂ ਔਖਾ ਕੰਮ ਨਹੀਂ ਹੋ ਸਕਿਆ। ਸ੍ਰੀ ਬੇਦੀ ਕੁਲ ਚੰਦ। ਪਰ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੀ ਸ਼੍ਰੋਮਣੀ ਬੇਦੀ ਕੁਲ ਦੇ ਸੋ ਚੰਦ ਸਰੂਪ ਚੰਦਰਮਾ ਰੂਪ ਪ੍ਰਕਾਸ਼ ਕਰ ਰਹੇ ਹਨ ਇਸ ਧਰਤੀ ਤੇ। ਰਹਿਤ ਸਮਾਨ ਸੁਭਾਏ ਮੈਂ। ਅਤੇ ਇਸੇ ਹੀ ਤਰ੍ਹਾਂ ਸੁੱਤੇ ਸਿੱਧ ਹੀ ਆਪਦੇ ਸਹਿਜ ਸੁਭਾਅ ਵਿੱਚ ਰਹਿ ਕਰਕੇ ਸਤਿਗੁਰੂ ਜੀ ਇਕਾਂਤ ਵਿੱਚ ਬੈਠੇ ਰਹਿੰਦੇ ਹਨ। ਕਬਲਨ ਸੇ ਮਤ ਮੰਦ। ਸੋ ਇੱਥੇ ਦ੍ਰਿਸ਼ਟਾਂਤ ਦਿੰਦੇ ਹਨ ਜਿਸ ਤਰ੍ਹਾਂ ਜਦੋਂ ਚੰਦਰਮਾ ਪ੍ਰਕਾਸ਼ ਹੁੰਦਾ ਹੈ ਜਿਹੜੇ ਕਮਲ ਫੁੱਲ ਹੁੰਦੇ ਹਨ ਆਪਦੇ ਪੱਤੇ ਇਕੱਠੇ ਹੋ ਜਾਂਦੇ ਹਨ ਜਦੋਂ ਚੰਦਰਮਾ ਨਿਕਲੇ ਹੁੰਦਾ ਹੈ। ਇਸੇ ਹੀ ਤਰ੍ਹਾਂ ਦ੍ਰਿਸ਼ਟਾਂਤ ਦੇ ਕੇ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਚੰਦਰਮਾ ਰੂਪੀ ਪ੍ਰਕਾਸ਼ ਕਰ ਰਹੇ ਹਨ। ਤੇ ਜਿਹੜੇ ਸੋ ਮਨ ਦੀ ਮੱਤ ਵਾਲੇ ਲੋਕ ਹਨ, ਜਿਹੜੇ ਅਣਜਾਣ ਲੋਕ ਹਨ, ਉਹ ਇਸੇ ਹੀ ਤਰ੍ਹਾਂ ਕਮਲ ਫੁੱਲ ਵਰਗੇ ਉਹ ਜਦੋਂ ਚੰਦਰਮਾ ਪ੍ਰਕਾਸ਼ ਹੁੰਦਾ ਹੈ ਉਹ ਆਪਦੇ ਪੱਤੇ ਇਕੱਠੇ ਕਰ ਲੈਂਦੇ ਹਨ, ਸਤਿਗੁਰਾਂ ਦੀ ਸ਼ਕਤੀ ਨਹੀਂ ਪਛਾਣ ਸਕਦੇ। ਕੈਸੇ ਸਕਹਿ ਪਛਾਨ ਸੋ। ਇਹ ਕਿਸ ਤਰ੍ਹਾਂ ਪਛਾਣ ਸਕਦੇ ਹਨ ਸਤਿਗੁਰਾਂ ਦੀ ਸ਼ਕਤੀ। ਧਰਮ ਧੁਰੀਨ ਅਗਾਧ ਅਸ। ਸਤਿਗੁਰੂ ਜੀ ਧਰਮ ਤਾਰਨ ਕਰਨ ਵਾਲੇ ਆਏ ਹਨ ਅਗਾਧ ਬੋਧ। ਸੋ ਇਹਨਾਂ ਦੇ ਬਹੁਤ ਹੀ ਡੂੰਘੇ ਗੁਣ ਹਨ, ਸਤਿਗੁਰਾਂ ਦੇ ਡੂੰਘੇ ਗੁਣ। ਅਸ ਬਿਦ ਸਮਾਂ ਬਿਤਾਵਈ। ਤੇ ਇਸ ਤਰ੍ਹਾਂ ਫਿਰ ਸਤਿਗੁਰਾਂ ਨੇ ਸਮਾਂ ਬਤੀਤ ਕੀਤਾ ਹੈ। ਚੱਲ ਕਰ ਆਇਓ ਸਾਧ। ਤੇ ਫਿਰ ਇੱਕ ਵਾਰੀ ਇੱਕ ਦਿਨ ਇੱਕ ਚੱਲ ਕਰ ਆਇਓ ਸਾਧ, ਇੱਕ ਸਾਧ ਆਉਂਦਾ ਹੈ, ਸੰਤ ਸਾਧੂ ਆਉਂਦਾ ਹੈ ਚੱਲ ਕਰਕੇ। ਏਕ ਦਿਵਸ ਤਲਵੰਡ ਕਾ। ਤਲਵੰਡੀ ਨਗਰੀ ਵਿੱਚ ਇੱਕ ਦਿਨ ਇੱਕ ਸਾਧੂ ਆਉਂਦਾ ਹੈ। ਕਬਿਤ ਰੀਤ ਤਨ ਸੰਤ ਕੀ ਅਤੀਤ ਬੈਠੇ ਆਨ ਇੱਕ। ਤੇ ਇਹ ਜਿਹੜਾ ਸੰਤ ਹੈ ਇਹਨੇ ਸੰਤਾਂ ਦਾ ਰੂਪ ਹੀ ਧਾਰਨ ਕੀਤਾ ਹੋਇਆ ਹੈ। ਜਿਸ ਤਰ੍ਹਾਂ ਆਪਾਂ ਪਿਛਲੇ ਕਥਾ ਵਿੱਚ ਸਰਵਣ ਕੀਤਾ ਹੈ, ਜਿੱਦਾਂ ਜਦੋਂ ਸਤਿਗੁਰੂ ਜੀ ਆਸ਼ਰਮ ਵਿੱਚ ਜਾਂਦੇ ਹਨ ਉਹਨਾਂ ਨੇ ਸੰਤਾਂ ਦਾ ਰੂਪ ਧਾਰਨ ਕੀਤਾ ਹੋਇਆ। ਇਸੇ ਹੀ ਤਰ੍ਹਾਂ ਇਹ ਸਾਧੂ ਆਉਂਦਾ ਹੈ ਤਲਵੰਡੀ ਦੀ ਨਗਰੀ ਵੱਲ ਅਤੇ ਨਗਰ ਵਹਿਰ ਬਰ ਅਸਨ ਡਸਾਏ ਕੇ। ਸੋ ਨਗਰੀ ਦੇ ਬਾਰ ਥੋੜਾ ਚਿਰ ਬਾਹਰ ਉੱਥੇ ਫਿਰ ਆਪਦਾ ਆਸਣ ਢਾ ਕੇ ਉੱਥੇ ਬੈਠ ਜਾਂਦਾ ਹੈ ਇਹ ਸਾਧੂ ਸੰਤ। ਤਾਂ ਹੀ ਸਮੇਂ ਸਹਿਜ ਸੁਭਾਏ ਗਏ ਨਾਨਕ ਜੀ। ਤੇ ਸੁਤੇ ਸਿੱਧ ਹੀ ਉਸ ਦਿਨ ਤੇ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਆਪ ਵੀ ਉਹ ਨਗਰੀ ਦੇ ਬਾਹਰ ਚੱਲੇ ਸੀ। ਵੈਸੇ ਕਰ ਤਾਰ ਤਾ ਸੁਣਾਏ ਕੇ। ਤੇ ਫਿਰ ਜਦੋਂ ਸੰਤ ਦੇ ਸਾਧੂ ਦੇ ਦਰਸ਼ਨ ਕਰਦੇ ਹਨ ਸਤਿਗੁਰੂ ਜੀ ਉੱਥੇ ਫਿਰ ਉਸ ਵਕਤ ਜਿਸ ਤਰ੍ਹਾਂ ਪਿਛਲੇ ਸਮੇਂ ਵਿੱਚ ਸਤ ਕਰਤਾਰ ਕਹਿ ਕਰਕੇ ਇਸ ਤਰ੍ਹਾਂ ਫਿਰ ਉਹਦਾ ਮਿਲਾਪ ਹੋਇਆ। ਸਤਿਗੁਰਾਂ ਨੇ ਸਤ ਕਰਤਾਰ ਇਸ ਤਰ੍ਹਾਂ ਉਚਾਰਨਾ ਕੀਤਾ। ਕੰਚਨ ਕੀ ਮੁੰਦਰ ਕਾ ਸੁਹਾਏ ਸ਼ੁਦਰ ਆਰੂ ਮੈਂ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਆਪਦੇ ਪਾਵਨ ਪਵਿੱਤਰ ਹੱਥ ਉੱਤੇ ਇੱਕ ਸੋਨੇ ਦੀ ਮੁੰਦਰੀ ਪਾਈ ਹੋਈ ਹੈ। ਲੋਟਾ ਹਾਥ ਲੀਏ ਉਪਜਾਰੀ ਜੇ ਸੁਭਾਏ ਕੇ। ਅਤੇ ਆਪਦੇ ਹੱਥ ਵਿੱਚ ਸੋ ਚਾਂਦੀ ਦਾ ਜਿਹੜਾ ਇੱਕ ਲੋਟਾ ਹੈ ਗੜਵਾ ਉਹ ਸਤਿਗੁਰਾਂ ਨੇ ਪਰਉਪਕਾਰੀ ਹੋ ਕਰਕੇ ਉਹ ਹੱਥ ਵਿੱਚ ਲਿਆ ਹੋਇਆ ਹੈ। ਪਰਉਪਕਾਰ ਕਰਨ ਲੱਗੇ ਹਨ ਸਤਿਗੁਰੂ ਜੀ। ਬੂਝਤ ਅਤੀਤ ਕੌਣ ਨਾਮ ਤੋਂ ਬਰਨ ਰੀਤ। ਸੋ ਉਸ ਵਕਤ ਫਿਰ ਜਿਹੜਾ ਸਾਧੂ ਸੰਤ ਹੈ ਉਹ ਪੁੱਛਦਾ ਹੈ ਸਤਿਗੁਰਾਂ ਨੂੰ ਤੁਸੀਂ ਨਾਮ ਦੱਸਣਾ ਕਰੋ, ਕੀ ਵਰਨਦੇ ਹੋ ਤੁਸੀਂ ਕਿਹੜੀ ਮਰਿਆਦਾ ਰੀਤੀ ਰਾਹੀਂ ਚੱਲਦੇ ਹੋ, ਤੁਸੀਂ ਦੱਸਣਾ ਕਰੋ। ਕਹੋ ਪਰ ਤੀਜ ਨਿਜ ਚੀਤ ਕੀ ਜਨਾਇ ਕੈ। ਤੁਸੀਂ ਇਹ ਦੱਸਣਾ ਕਰੋ ਆਪਦੇ ਹਿਰਦੇ ਵਿੱਚ ਕਿਹਦੇ ਵੱਲ ਭਰੋਸਾ ਰੱਖਦੇ ਹੋ, ਚਿੱਤ ਵਿੱਚ ਕਿਹਦੇ ਵੱਲ ਭਰੋਸਾ ਕਿਹਨੂੰ ਜਨਾ ਕਰਕੇ ਰੱਖਦੇ ਹੋ। ਨਾਨਕ ਹੈ ਨਾਮ ਨਿਰੰਕਾਰੀ ਤਨ ਬੇਖ ਜਾਨ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਉਹ ਸਾਧੂ ਨੂੰ ਸੋ ਇਸ ਤਰ੍ਹਾਂ ਉੱਤਰ ਦਿੰਦੇ ਹਨ ਨਾਮ ਮੇਰਾ ਨਾਨਕ ਹੈ ਤੇ ਨਿਰੰਕਾਰੀ ਤਨ ਬੇਖ ਜਾਨ। ਸੋ ਜਿਹੜਾ ਨਿਰੰਕਾਰ ਸਰੂਪ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਹੈ ਮੈਂ ਉਹਦਾ ਸੋ ਉਹ ਆਪਦੇ ਹਿਰਦੇ ਵਿੱਚ ਉਹ ਭਰੋਸਾ ਰੱਖਦਾ ਹੈ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਸਰੂਪ ਨੂੰ। ਖੱਤਰੀ ਕੀ ਜਾਤ ਗੋਤ ਬੇਦੀ ਮਨ ਜਾਣੀਏ। ਤੇ ਜਿਹੜਾ ਮੇਰਾ ਵਰਨ ਹੈ ਉਹ ਖੱਤਰੀ ਵਰਨ ਦਾ ਹੈ ਮੈਂ ਤੇ ਜਾਤ ਗੋਤ ਬੇਦੀ ਵੰਸਦਾ ਹੈ ਮੈਂ, ਇਸ ਤਰ੍ਹਾਂ ਜਾਣਦੇ ਹਨ ਲੋਕ। ਕਹਿ ਸੰਤ ਵਾਕ ਤੁਮ ਆਪ ਨਿਰੰਕਾਰੀ ਭਏ। ਤੇ ਫਿਰ ਉਸ ਵਕਤ ਜਿਹੜਾ ਸਾਧੂ ਸੰਤ ਹੈ ਉਹ ਫਿਰ ਪੁੱਛਦਾ ਹੈ ਕਿ ਤੁਸੀਂ ਆਪ ਨੂੰ ਨਿਰੰਕਾਰੀ ਦੇ ਪੁਜਾਰੀ ਸਮਝਦੇ ਹੋ
ਤੁਸੀਂ ਆਪ ਨਿਰੰਕਾਰੀ ਕਹਿੰਦੇ ਹੋ, ਦੱਸਣਾ ਕਰੋ। ਉੱਤਰ ਬਤਾਏ ਹਮ ਕੌਣ ਤੇ ਪ੍ਰਮਾਨੀਏ। ਤੁਸੀਂ ਚੰਗੀ ਤਰ੍ਹਾਂ ਨਾਲ ਪ੍ਰਮਾਣ ਦੇ ਕਰਕੇ, ਪ੍ਰਮਾਣ ਦਾ ਭਾਵ ਹੁੰਦਾ ਐਗਜ਼ਾਮਪਲਸ ਦੇ ਕਰਕੇ ਤੁਸੀਂ ਸਹੀ ਤਰ੍ਹਾਂ ਨਾਲੇ ਉੱਤਰ ਦੇਣਾ ਕਰੋ, ਖੋਲ ਕੇ ਦੱਸਣਾ ਕਰੋ। ਰਾਵਰ ਤੋ ਸੰਤ ਰੂਪ ਮਤ ਹੈ ਅਨੂਪ ਸ਼ੁਭ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਸਾਧੂ ਨੂੰ ਕਹਿੰਦੇ ਹਨ, ਤੁਸੀਂ ਸੰਤ ਰੂਪ ਹੋ, ਆਪਾਂ ਤੁਹਾਨੂੰ ਦੱਸਦੇ ਹਾਂ। ਭਏ ਨਿਰੰਕਾਰ ਹੂੰ ਕੇ ਭੇਦ ਨਾ ਪਛਾਨੀਏ। ਭਏ ਨਿਰੰਕਾਰ ਹੋ ਕੇ ਭੇਦ ਨਾ ਪਛਾਨੀ ਹੈ। ਸਤਿਗੁਰੂ ਜੀ ਸਮਝਾਉਂਦੇ ਹਨ ਉਹਨੂੰ, ਨਿਰੰਕਾਰ ਸਰੂਪ ਅਕਾਲ ਪੁਰਖ ਵਾਹਿਗੁਰੂ, ਜਿਹੜਾ ਸਾਡਾ ਮਨ ਬਾਣੀ ਸਰੀਰ ਹੈ, ਉਹ ਸਾਰਾ ਸਰੀਰ ਉਹ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਸਰੂਪ ਨੂੰ ਸਾਰਾ ਕੁਝ ਸੌਂਪ ਦਿੱਤਾ ਹੈ। ਸੋ ਇਸ ਤਰ੍ਹਾਂ ਜਦੋਂ ਸੌਂਪ ਦਿੱਤਾ ਹੈ, ਜਿਹੜੀ ਸਾਡੀ ਆਤਮਾ ਹੈ, ਉਹ ਆਤਮਾ ਅਤੇ ਪਰਮਾਤਮਾ ਇੱਕੋ ਇੱਕ ਹੋ ਜਾਂਦਾ ਹੈ, ਕੋਈ ਭੇਦ ਫਰਕ ਨਹੀਂ ਰਹਿੰਦਾ। ਇਸ ਤਰ੍ਹਾਂ ਫਿਰ ਸਤਿਗੁਰੂ ਜੀ ਸਮਝਾਉਂਦੇ ਹਨ, ਇਸ ਤਰ੍ਹਾਂ ਤੁਸੀਂ ਜਾਣਨਾ ਕਰੋ ਆਪਾਂ ਨਿਰੰਕਾਰ ਸਰੂਪ। ਐਸੇ ਕਹਿ ਵਾਕ ਲੀਨੀ ਕਰ ਤੇ ਉਤਾਰ ਛਾਪ। ਹੁਣ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਅਕਾਲ ਪੁਰਖ ਵਾਹਿਗੁਰੂ ਦੇ ਸਰੂਪ ਹਨ। ਉਹ ਸਾਧੂ ਸੰਤ ਦੇ ਮੱਥਾ ਸੋ ਵੇਖ ਕਰਕੇ ਉਹ ਸਾਰਾ ਪੜ੍ਹ ਲਿਆ ਸਤਿਗੁਰਾਂ ਨੇ ਕਿ ਇਹ ਕੀ ਚਾਹੁੰਦਾ ਹੈ, ਕੀ ਆਪਦੇ ਹਿਰਦੇ ਵਿੱਚ ਇੱਛਾ ਚਾਹੁੰਦਾ ਹੈ। ਅਤੇ ਉਸ ਵਕਤ ਇੱਛਾ ਵੇਖ ਕਰਕੇ ਸਤਿਗੁਰਾਂ ਨੇ ਜਿਹੜੇ ਆਪਦੇ ਹੱਥ ਵਿੱਚ ਮੁੰਦਰੀ ਪਾਈ ਹੋਈ ਸੀ ਸੋਨੇ ਦੀ, ਉਹ ਲਾ ਕਰਕੇ ਉਹ ਉਹਨੂੰ ਦੇ ਦਿੱਤੀ। ਲੋਟੇ ਕੇ ਸਮੇਤ ਤਾਹੇ ਦੀਨੀ ਸੁਖ ਦਾਨੀਏ। ਸੋਨੇ ਦੀ ਮੁੰਦਰੀ ਲਾ ਕਰਕੇ, ਤੇ ਜਿਹੜਾ ਚਾਂਦੀ ਦਾ ਲੋਟਾ ਸੀ ਸੋ ਗੜਵਾ ਸੀ, ਉਹ ਤੇ ਮੁੰਦਰੀ ਨੂੰ, ਉਹ ਦੋਹੇ ਚੀਜ਼ਾਂ ਉਹ ਸਾਧੂ ਸੰਤ ਨੂੰ ਦੇ ਦਿੱਤੀਆਂ ਸਤਿਗੁਰਾਂ ਨੇ। ਕਹੇ ਪੁੰਨ ਸੰਤ ਹਮੇ ਪਹੁੰਚੀ ਸੋ ਲੇਹੁ ਅਬ। ਤੇ ਉਸ ਵਕਤ ਜਿਹੜਾ ਸਾਧੂ ਸੰਤ ਸੀ ਉਹਨੇ ਇਸ ਤਰ੍ਹਾਂ ਫਿਰ ਕਹਿਣਾ ਕੀਤਾ ਬਚਨ ਕਿ ਹੁਣ ਜਿਹੜੀਆਂ ਚੀਜ਼ਾਂ ਮੈਨੂੰ ਚਾਹੀਦੀਆਂ ਸੀ ਉਹ ਪਹੁੰਚ ਗਈਆਂ, ਪਰ ਇਹ ਜਿਹੜਾ ਤੁਸੀਂ ਚਾਂਦੀ ਦਾ ਗੜਬਾ ਦਿੱਤਾ, ਇਹ ਮੁੰਦਰੀ ਦਿੱਤੀ ਹੈ, ਤੁਸੀਂ ਆਪ ਲੈ ਜਾਓ ਹੁਣ ਵਾਪਸ, ਮੈਨੂੰ ਨਹੀਂ ਲੋੜ ਹੈਗੀ। ਨਹੀਂ ਮੋਹਿ ਕਾਮ ਨਿਜ ਧਮ ਲੈ ਸਿਧਾਈਏ। ਪਰ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਅਕਾਲ ਪੁਰਖ ਵਾਹਿਗੁਰੂ ਦੇ ਸਰੂਪ ਜਾਣੀ ਜਾਣ ਹਨ ਸਤਿਗੁਰੂ ਜੀ, ਤੇ ਉਹ ਫਿਰ ਦੇ ਦਿੱਤੇ ਉਹਨਾਂ ਨੂੰ। ਤੇ ਉਹ ਕਹਿੰਦਾ ਹੈ ਹੁਣ ਵੀ ਤੁਸੀਂ ਇਹ ਲੈ ਕਰਕੇ ਆਪਦੇ ਘਰੇ ਚਲ ਜਾਓ, ਮੈਨੂੰ ਲੋੜ ਨਹੀਂ, ਕੋਈ ਕੰਮ ਨਹੀਂ ਆ ਸਕਦੇ ਮੈਨੂੰ ਇਹ। ਇੱਕ ਵਾਰ ਦੇ ਕਰ ਤਾਹੇ ਕੋ ਸੋ ਲੇਹ ਹਮ। ਸਤਿਗੁਰੂ ਜੀ ਸਮਝਾਉਂਦੇ ਹਨ ਕਿ ਇੱਕ ਵਾਰੀ ਮੈਂ ਤੈਨੂੰ ਦੇ ਦਿੱਤੀਆਂ ਇਹ ਚੀਜ਼ਾਂ, ਇਹ ਹੁਣ ਇੱਕ ਵਾਰੀ ਦੇ ਕੇ ਮੈਂ ਫੇਰ ਮੋੜ ਕੇ ਨਹੀਂ ਲੈਂਦਾ ਹਾਂ। ਦੇਤ ਕਰ ਲੇਤ ਜੌਨ ਧਰਮ ਲਜਾਈਏ। ਜੇ ਮੈਂ ਤੈਨੂੰ ਇਹ ਚੀਜ਼ਾਂ ਦੇ ਕਰਕੇ ਮੈਂ ਵਾਪਸ ਲੈ ਲਾਂ, ਫਿਰ ਇਹ ਜਿਹੜਾ ਧਰਮ ਹੈ ਇਹ ਫਿਰ ਬਹੁਤ ਸ਼ਰਮ ਵਾਲੀ ਚੀਜ਼ ਹੁੰਦੀ ਹੈ ਧਰਮ ਵਾਸਤੇ। ਹੋਏ ਕੈ ਪ੍ਰਸੰਨ ਸੰਤ ਕਹਿਤ ਪ੍ਰਸੰਨ ਵੇਖ। ਉਸ ਵਕਤ ਜਿਹੜਾ ਸਾਧੂ ਸੰਤ ਹੈ ਉਹ ਬਹੁਤਾ ਹੀ ਪ੍ਰਸੰਨ ਹੁੰਦਾ ਹੈ ਆਪਦੇ ਹਿਰਦੇ ਵਿੱਚ, ਗੁਪਤ ਰੂਪ ਵਿੱਚ ਬਹੁਤਾ ਹੀ ਪ੍ਰਸੰਨ ਹੁੰਦਾ ਹਿਰਦੇ ਵਿੱਚ। ਲੇਤ ਕਰ ਤਾਰ ਸੁਧ ਐਸੇ ਜਨ ਪਾਈਏ। ਤੇ ਇਸ ਤਰ੍ਹਾਂ ਫਿਰ ਆਪਦੇ ਹਿਰਦੇ ਵਿੱਚ ਜਾਣਦਾ ਹੈ ਕਿ ਕਰਤਾਰ ਅਕਾਲ ਪੁਰਖ ਵਾਹਿਗੁਰੂ ਸਰੂਪ, ਜੋ ਕਰਤਾਰ ਆਪ ਫਿਰ ਸੋ ਇਸ ਤਰ੍ਹਾਂ ਦੇ ਰੂਪ ਧਾਰਨ ਕਰਕੇ ਇਹ ਖਬਰ ਲੈਂਦੇ ਹੁੰਦੇ ਹਨ, ਰੱਖਿਆ ਕਰਦੇ ਹਨ। ਇਸ ਤਰ੍ਹਾਂ ਉਹ ਸਾਧੂ ਆਪਦੇ ਹਿਰਦੇ ਵਿੱਚ ਜਾਣਦਾ ਹੈ ਕਿ ਕਰਤਾਰ ਆਪ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੇ ਸਰੂਪ ਵਿੱਚ ਆ ਕਰਕੇ ਖਬਰ ਲੈਂਦੇ ਹਨ। ਇਸ ਤਰ੍ਹਾਂ ਉਹਨੂੰ ਖੁਸ਼ੀ ਹੁੰਦੀ ਹੈ ਹਿਰਦੇ ਵਿੱਚ। ਸੰਤ ਤਬ ਚੱਲਿਓ ਗਇਓ ਨਾਨਕ ਸਦਨ ਆਇਓ। ਤੇ ਫਿਰ ਇਸੇ ਹੀ ਤਰ੍ਹਾਂ ਜਿਹੜਾ ਸਾਧੂ ਸੰਤ ਸੀ ਉਹਨੇ ਇਹ ਚੀਜ਼ਾਂ ਲੈ ਕਰਕੇ ਉਹ ਵੀ ਚਲ ਗਿਆ, ਤੇ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਵੀ ਘਰੇ ਚਲ ਗਏ। ਸੋ ਇੱਕ ਸਾਖੀ ਯਾਦ ਹੁੰਦੀ ਹੈ ਸਾਧੂ ਦੀ। ਸੋ ਇੱਕ ਸਿੱਖ ਸੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਸਮੇਂ ਵਿੱਚ, ਤੇ ਉਹ ਇਸ ਤਰ੍ਹਾਂ ਲੋਕਾਂ ਨੂੰ ਪੁੱਛਦਾ ਰਿਹਾ ਕਿ ਸਾਧੂ ਸੰਤ ਦੀ ਸੋ ਉਹਨਾਂ ਦੇ ਮਿਲ ਕਰਕੇ, ਉਹਨਾਂ ਦੇ ਦਰਸ਼ਨ ਕਰਕੇ ਉਹ ਉਹਦਾ ਕੀ ਮਹਾਤਮ ਹੈ, ਕੀ ਲਾਭ ਮਿਲਦਾ ਹੈ ਸਾਧੂਆਂ ਦੇ ਦਰਸ਼ਨ ਕਰਕੇ। ਤੇ ਉਹ ਬਹੁਤ ਲੋਕਾਂ ਨੂੰ ਪੁੱਛਦਾ ਹੁੰਦਾ ਸੀ ਸਾਧੂ ਸੰਤਾਂ ਨੂੰ। ਤੇ ਇੱਕ ਦਿਨ ਫਿਰ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਕੋਲ ਆਇਆ ਤੇ ਕਹਿਣ ਲੱਗਿਆ, ਸਤਿਗੁਰੂ ਜੀ ਮੈਂ ਬਹੁਤ ਸਾਰੇ ਲੋਕਾਂ ਨੂੰ ਪੁੱਛਿਆ ਹੈ ਕਿ ਸਾਧੂ ਸੰਤਾਂ ਦੇ ਦਰਸ਼ਨ ਕਰਕੇ ਕੀ ਲਾਭ ਪ੍ਰਾਪਤ ਹੁੰਦਾ ਹੈ। ਸਤਿਗੁਰਾਂ ਨੇ ਕਹਿਣਾ ਕੀਤਾ ਵੀ ਤੈਨੂੰ ਕੋਈ ਤਸੱਲੀ ਨਹੀਂ ਆਈ? ਤੇ ਉਹ ਕਹਿੰਦਾ ਨਹੀਂ ਸਤਿਗੁਰੂ ਜੀ ਮੈਨੂੰ ਕੋਈ ਤਸੱਲੀ ਨਹੀਂ। ਉਹਨਾਂ ਨੇ ਵੱਖਰੇ ਸੋ ਉੱਤਰ ਦਿੱਤੇ ਹਨ ਪਰ ਕੋਈ ਤਸੱਲੀ ਨਹੀਂ ਆਈ। ਸੋ ਇਸੇ ਤਰ੍ਹਾਂ ਫਿਰ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੇ ਇਸ ਤਰ੍ਹਾਂ ਫਿਰ ਉਹਨੂੰ ਉੱਤਰ ਦਿੱਤਾ। ਸਤਿਗੁਰੂ ਜੀ ਕਹਿਣ ਲੱਗੇ ਵੀ ਤੂੰ ਹੁਣ ਜਾ ਕਰਕੇ ਦੱਖਣ ਵੱਲ 6 ਮੀਲ ਜਾ ਕੇ ਉੱਥੇ ਇੱਕ ਪਿੱਪਲ ਦਾ ਦਰਖਤ ਆਊਗਾ। ਉਸੇ ਹੀ ਤਰ੍ਹਾਂ ਫਿਰ ਉਸ ਸਿੱਖ ਨੇ ਉਹ ਦੱਖਣ ਵੱਲ ਜਾ ਕਰਕੇ 6 ਮੀਲ ਤੁਰ ਕੇ ਉੱਥੇ ਪਿੱਪਲ ਦਾ ਦਰਖਤ ਆਇਆ। ਤੇ ਉਹ ਪਿੱਪਲ ਦੇ ਦਰਖਤ ਉੱਤੇ ਉੱਥੇ 2 ਕਾਂ ਬੈਠੇ ਸੀ। ਤੇ ਉਹਨੇ ਉਸ ਵਕਤ ਫਿਰ ਦੇਖਣਾ ਕੀਤਾ, ਉਹ ਜਿਹੜੇ 2 ਕਾਂ ਬੈਠੇ ਹੋਏ ਸੀ ਦਰਖਤ ਤੇ, ਉਹਨਾਂ ਨੇ ਸਰੀਰ ਛੱਡ ਦਿੱਤਾ। ਉਹ ਫਿਰ ਚਲੇ ਗਿਆ। ਦੂਸਰੇ ਦਿਨ ਜਦੋਂ ਆਇਆ ਉੱਥੇ 2 ਕਾਂ ਨਹੀਂ ਬੈਠੇ ਸੀ, ਉੱਥੇ 2 ਬਲਗੇ ਬੈਠੇ ਸੀ। ਉਹਨਾਂ ਨੇ ਵੀ ਸਰੀਰ ਛੱਡ ਦਿੱਤਾ। ਜਦੋਂ ਤੀਜੇ ਦਿਨ ਆਇਆ ਉੱਥੇ 2 ਹੰਸ ਬੈਠੇ ਸੀ। ਜਦੋਂ ਫਿਰ ਚੌਥੇ ਦਿਨ ਆਇਆ ਉਹ ਜਿਹੜੇ 2 ਹੰਸ ਤੋਂ ਉਹ 2 ਫਿਰ ਮਨੁੱਖਤਾ ਦੀ ਸਰੀਰ ਧਾਰਨ ਕਰਕੇ ਉੱਥੇ 2 ਮਨੁੱਖ ਖੜੇ ਹੋਏ ਸੀ। ਤੇ ਉਹਨਾਂ ਨੇ ਇਹ ਕਹਿਣਾ ਕੀਤਾ ਉਹ ਸਿੱਖ ਨੂੰ ਕਿ ਤੁਸੀਂ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕੀਤੇ ਹੋਏ ਹਨ,
ਤੇ ਤੁਸੀਂ ਉਹਨਾਂ ਦੇ ਸਿੱਖ ਹੋ ਕਰਕੇ, ਉਹਨਾਂ ਦੇ ਦਰਸ਼ਨ ਕਰਕੇ, ਜਦੋਂ ਤੁਸੀਂ ਆਉਂਦੇ ਸੀ ਇੱਥੇ ਆਪਾਂ ਤੁਹਾਡੇ ਦਰਸ਼ਨ ਕਰਦੇ ਸੀ। ਤੁਹਾਡੇ ਦਰਸ਼ਨ ਕਰਕੇ ਸਾਡਾ ਫਿਰ ਇਸੇ ਤਰ੍ਹਾਂ ਆਪਾਂ ਫਿਰ ਇਸ ਤਰ੍ਹਾਂ ਫਿਰ ਮਨੁੱਖਤਾ ਦੀ ਸਰੀਰ ਧਾਰਨ ਕੀਤੀ ਹੈ। ਇਸ ਤਰ੍ਹਾਂ ਇਹ ਹੁੰਦਾ ਹੈ ਲਾਭ ਸਾਧੂਆਂ ਦੇ ਦਰਸ਼ਨ ਕਰਕੇ, ਸਾਧੂਆਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ। ਇਹ ਫਿਰ ਸੰਤਾਂ ਦੀ ਸੰਗਤ ਕਰਕੇ ਸਾਡਾ ਕਲਿਆਣ ਹੋ ਸਕਦਾ, ਉਹਨਾਂ ਦੀ ਸੰਗਤ ਕਰਕੇ ਇਹ ਹੁੰਦਾ ਲਾਭ। ਤੇ ਇਸੇ ਤਰ੍ਹਾਂ ਫਿਰ ਇਹ ਸਾਧੂ ਕਿੱਥੇ ਮਿਲਦੇ ਹਨ? ਸਤਿਗੁਰੂ ਜੀ ਦੱਸਦੇ ਹਨ ਇਹ ਸਾਧੂ ਸਤਿਗੁਰਾਂ ਦੀ ਸੰਗਤ ਵਿੱਚ ਮਿਲਦੇ ਹਨ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਸੰਗਤ ਵਿੱਚ ਆ ਕਰਕੇ, ਉਹਨਾਂ ਸਾਧੂਆਂ ਦੇ ਧੂੜੀ ਵਿੱਚ ਇਸ਼ਨਾਨ ਕਰਕੇ, ਜਿਸ ਤਰ੍ਹਾਂ ਸਤਿਗੁਰੂ ਜੀ ਦੱਸਦੇ ਹਨ, ਇਸ ਤਰ੍ਹਾਂ ਫਿਰ ਸਾਡਾ ਕਲਿਆਣ ਮੁਕਤੀ ਹੁੰਦੀ ਹੈ। ਇਹ ਵੱਖਰੇ ਵੱਖਰੇ ਸਤਿਗੁਰਾਂ ਨੇ ਉਪਦੇਸ਼ ਦਿੱਤੇ ਹਨ। ਇਸੇ ਹੀ ਤਰ੍ਹਾਂ ਸੰਖੇਪ ਰੂਪ ਵਿੱਚ ਇੰਗਲਿਸ਼ ਵੀ ਦੱਸਦੀ ਹੈ। There was a Sikh of Guru Nanak, there was a Sikh that used to ask many people that what is the profit from having darshan and sangat of sadhu and these saints, these saintly people. And that Sikh used to ask everybody, but he never got an answer that he was happy with. So when he came across Sri Guru Nanak Dev Sahib Ji Maharaj, he asked the same question. And Sri Guru Nanak Dev Sahib Ji Maharaj asked, were you not happy with anybody else's answer? And he said, yeah, I wasn't happy with anybody else's answer. Sri Guru Nanak Dev Sahib Ji Maharaj explained to him, so go south 6 miles and there will be a tree there, pull that tree. And when he went on that tree, there was 2 crows. And he saw the crows leave their body, they died. When he came back the next day, there was 2 balga, the herons. And when he saw them, they also left their body. And when he came the 3rd day, there was 2 swans. Them swans also left their body. When he came the 4th day, there was 2 humans there. And when them humans came to him, they told him, you are a Sikh of Guru Nanak Dev Sahib Ji, you have done the darshan of Sri Guru Nanak Dev Sahib Ji. And by you coming here, we have done your darshan and we are able to climb up this ladder to get this human body. And aise hi tarah, he gets the message that doing sadhu sants darshan, doing the darshan and doing the sangat in Guru Granth Sahib Ji Maharaj's sangat, this is how we will gain kirpa of Sri Guru Granth Sahib Ji, and this is how we will gain mukti. So this is the teaching that we get from this. Sri Guru Granth Sahib Ji, we find these sadhus in the sanctuary, in the sangat of Sri Guru Granth Sahib Ji when we come to do the Hari Das Kirtan. So we have heard the itihas of Diwali, how the sangat get together on Diwali. So tomorrow on the day when everybody gets together, we find these saintly people, and when we do this sangat, we gain profit from this. But who are these saints? Sadhguru Ji also tell us, Jina saas grasana visra, har nama man mant, tan se nanaka puran soi sant. Those people who do saas giras simran, who by every breath they remember the Lord of Akal Purkh Vaheguru, they are the true saints, and we find them in Sri Guru Granth Sahib Ji Maharaj's Sangat. So listening to this Katha, I remember this Sakhi and I wanted to share it with you. Hanji Sundar Badan Nij Sikh Sukh Daiye. ਇਸੇ ਹੀ ਤਰ੍ਹਾਂ ਫਿਰ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ, ਸੋ ਸਾਧੂ ਵੀ ਚਲ ਜਾਂਦਾ ਹੈ ਘਰੇ, ਤੇ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਵੀ ਚਲੇ ਜਾਂਦੇ ਹਨ। ਕਾਨੂੰ ਕਰ ਦੇਖ ਕਹਿਓ ਕੋਪ ਮੈਂ ਬਸੇਖ ਮੁਖ। ਜਦੋਂ ਸਤਿਗੁਰੂ ਜੀ ਘਰੇ ਪਹੁੰਚਦੇ ਹਨ, ਬਾਬਾ ਕਾਲੂ ਜੀ ਨੇ ਜਦੋਂ ਸਤਿਗੁਰਾਂ ਦਾ ਹੱਥ ਵੇਖਣਾ ਕੀਤਾ, ਉੱਥੇ ਮੁੰਦਰੀ ਨਹੀਂ ਪਾਈ ਹੋਈ। ਬਾਬਾ ਕਾਲੂ ਜੀ ਬੜਾ ਹੈਰਾਨ ਹੁੰਦਾ ਹੈ, ਵੇਖਦਾ, ਬੜੇ ਗੁੱਸੇ ਵਿੱਚ ਆ ਜਾਂਦਾ ਹੈ ਆਪਦੇ ਮਨ ਵਿੱਚ। ਭਾਖੈ ਦੁਰ ਬਾਚ ਅਬ ਸਾਚ ਕੋ ਮੋਹਿ ਕੋ। ਤੇ ਇਸ ਤਰ੍ਹਾਂ ਫਿਰ ਆਪਦੇ ਮੁਖ ਤੋਂ ਬਹੁਤ ਹੀ ਦੁਰਬਚਨ, ਸੋ ਖੋਟੇ ਬਚਨ, ਜਿਸ ਤਰ੍ਹਾਂ ਬਾਬਾ ਕਾਲੂ ਜੀ ਕਰਦਾ ਹੁੰਦਾ ਹੈ, ਇਸੇ ਹੀ ਤਰ੍ਹਾਂ ਬਹੁਤ ਸਾਰੇ ਖੋਟੇ ਬਚਨ ਸਤਿਗੁਰਾਂ ਪ੍ਰਤੀ ਫਿਰ ਇਸ ਤਰ੍ਹਾਂ ਕਹਿਣਾ ਕਰਦਾ ਹੈ ਬਾਬਾ ਕਾਲੂ ਜੀ। ਲੋਟਾ ਤੈ ਗਵਾਏ ਛਪ ਦੀਨੀ ਕੌਣ ਜਾਏ ਸੁਤ। ਕਹਿਣ ਲੱਗਿਆ ਬਾਬਾ ਕਾਲੂ ਵੀ, ਜਿਹੜਾ ਚਾਂਦੀ ਦਾ ਗੜਵਾ ਸੀ ਉਹ ਵੀ ਗਵਾ ਦਿੱਤਾ, ਜਿਹੜਾ ਸੋਨੇ ਦਾ ਮੁੰਦਰੀ ਸੀ ਉਹ ਵੀ ਕਿਤੇ ਪਤਾ ਨਹੀਂ ਕਿਤੇ ਤੂੰ ਗਵਾ ਦਿੱਤਾ। ਇਸ ਤਰ੍ਹਾਂ ਸੋ ਗੁੱਸੇ ਵਿੱਚ ਕਹਿੰਦੇ ਹਨ ਸਤਿਗੁਰਾਂ ਨੂੰ, ਸਦਾ ਦੁੱਖ ਦਾਏ ਮਤ ਆਵਤ ਨ ਤੋਹਿ ਕੋ। ਇਸ ਤਰ੍ਹਾਂ ਕਹਿੰਦੇ ਹਨ ਕਿ ਇਸ ਪੁੱਤਰ ਗੁਰੂ ਨਾਨਕ ਸਾਹਿਬ, ਤੂੰ ਸਦਾ ਵਾਸਤੇ ਸਾਨੂੰ ਦੁੱਖ ਹੀ ਦਿੱਤਾ ਹੈ, ਸਦਾ ਵਾਸਤੇ ਦੁੱਖ ਹੀ ਦਿੱਤਾ ਹੈ, ਤੂੰ ਆਪਦੀ ਮਨ ਮਰਜ਼ੀ ਕਰਦਾ ਹਾਂ। ਕਹਾਂ ਲੋ ਪੁਕਾਰੋ ਨਹਿ ਲੀਨ ਤੈ ਸਮਾਰੋ ਭਉ। ਬਾਬਾ ਕਾਲੂ ਜੀ ਦੱਸਦਾ ਹੈ ਕਿ ਬਹੁਤ ਵਾਰੀ ਮੈਂ ਤੈਨੂੰ ਪੁਕਾਰਦਾ ਰਹਿੰਦਾ ਹੈ, ਬਹੁਤ ਵਾਰੀ ਤੈਨੂੰ ਪੁਕਾਰਿਆ ਵੀ ਮੇਰੀ ਗੱਲ ਸੁਣ ਲਾ, ਤੂੰ ਆਪਦੀ ਮਨ ਮਰਜ਼ੀ ਕਰਦਾ ਰਹਿੰਦਾ ਹਾਂ। ਕੀਨ ਯਾ ਉਜਾਰ ਮੋਰ ਕਹਿਓ ਜੇ ਨਾ ਪੋਹਿ ਕੋ। ਤੂੰ ਤਾਂ ਸਾਡਾ ਘਰ ਹੀ ਉਜਾੜ ਦਿੱਤਾ ਹੈ। ਇਸ ਤਰ੍ਹਾਂ ਦੇ ਖੋਟੇ ਬਚਨ ਬਾਬਾ ਕਾਲੂ ਜੀ ਕਰਦਾ ਹੈ ਸਤਿਗੁਰਾਂ ਪ੍ਰਤੀ। ਇੱਛਾ ਜਹ ਜਈਏ ਹਮ ਧਾਮ ਹੋ ਨ ਅਈਏ ਨਿਜ। ਸੋ ਉਸ ਵਕਤ ਫਿਰ ਬਾਬਾ ਕਾਲੂ ਜੀ ਇਸ ਤਰ੍ਹਾਂ ਕਹਿਣਾ ਕਰਦਾ ਸਤਿਗੁਰਾਂ ਨੂੰ, ਜਿਸ ਤਰ੍ਹਾਂ ਤੁਹਾਡੀ ਇੱਛਾ ਹੈ, ਜਿੱਥੇ ਤੁਹਾਡੀ ਇੱਛਾ ਹੈ ਜਾਣ ਨੂੰ, ਤੁਸੀਂ ਉੱਥੇ ਜਾਓ, ਹੁਣ ਘਰੇ ਇੱਥੇ ਮੁੜ ਕੇ ਨਾ ਆਓ ਤੁਸੀਂ। ਖਈਏ ਜੋ ਕਮਾਈਏ ਕਹਿਓ ਰਿਦਾ ਪਰ ਸ਼ੋਹਿ ਕੋ। ਜਿਸ ਤਰ੍ਹਾਂ ਤੁਸੀਂ ਆਪ ਕਮਾ ਕਰਕੇ ਆਪ ਪੈਸਾ ਕਮਾਓਗੇ, ਉਸ ਤਰ੍ਹਾਂ ਤੁਸੀਂ ਕਰਨਾ ਕਰੋ। ਜਿਸ ਤਰ੍ਹਾਂ ਤੁਹਾਡੀ ਇੱਛਾ ਹੈ ਉੱਥੇ ਜਾਓ, ਹੁਣ ਇੱਥੇ ਘਰੇ ਨਾ ਮੁੜ ਕੇ ਕਦੇ ਆਇਓ। ਛੋਡੀ ਜੋ ਕਮਾਈ ਤੇਰੀ ਦੀਨੀ ਹੈ ਗਵਾਬ ਮੇਰੀ। ਜਿਸ ਤਰ੍ਹਾਂ ਤੁਸੀਂ ਕਮਾਉਂਦੇ ਹੋ ਆਪ ਕਮਾਈ ਜਾਓ, ਤੁਸੀਂ ਤਾਂ ਮੇਰੀ ਜਿਹੜੀ ਕਮਾਈ ਸੀ ਉਹ ਸਾਰੀ ਗਵਾ ਦਿੱਤੀ। ਤੁਸੀਂ ਇੱਥੇ ਘਰੇ ਮੁੜ ਕੇ ਨਾ ਆਇਓ, ਤੁਸੀਂ ਆਪ ਦਾ ਹੁਣ ਇੱਥੋਂ
ਚਲ ਜਾਓ। ਅਨਜ ਵਿਵਹਾਰ ਕੀ ਨਾ ਮਤ ਤੇ ਰਿਪਾਸ ਹੈ। ਤੇ ਇਸ ਤਰ੍ਹਾਂ ਫਿਰ ਕਹਿ ਕਰਕੇ ਬਹੁਤ ਹੀ ਗੁੱਸੇ ਵਿੱਚ ਆ ਕਰਕੇ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਇਸ ਤਰ੍ਹਾਂ ਫਿਰ ਖੋਟੇ ਬਚਨ ਕਰਦੇ ਹਨ ਬਾਬਾ ਕਾਲੂ ਜੀ, ਅਤੇ ਸਤਿਗੁਰੂ ਨੂੰ ਕਹਿ ਦਿੰਦੇ ਹਨ ਕਿ ਤੁਸੀਂ ਹੁਣ ਇੱਥੋਂ ਘਰੋਂ ਚਲ ਜਾਓ, ਇੱਥੇ ਮੁੜ ਕੇ ਨਾ ਆਓ, ਆਪ ਦਾ ਕਮਾਉਣਾ ਆਪ ਕਰੋ। ਇੱਥੇ ਹੁਣ ਕਥਾ ਦੀ ਸਮਾਪਤੀ ਹੈ। So in this week's Katha we have listened. So Bebe Nanaki ji's wedding has happened. Rai Bular has done the wedding. Baba Kalu ji gives a hukum to Sri Guru Nanak Dev Sahib ji to go see Bebe Nanaki ji. But because of the previous prasang where we had Sri Guru Baba Kalu ji slapped Sri Guru Nanak Dev Sahib ji, in their own hukum Sri Guru Nanak Dev Sahib ji has put this Upram Udas Birti on. So they don't answer Baba Kalu ji. And seeing this, they go to Baba Kalu ji goes to Rai Bular to tell Sri Guru Nanak Dev Sahib Ji Maharaj Ji to go get their sister and bring them back home. And because Rai Bular is a Bujurg and a Raja, and he has a lot of prem and Shabda for Sri Guru Nanak Dev Sahib Ji, Sri Guru Nanak Dev Sahib Ji Maharaj man their benti, and they go bring Bibi Nanaki. They stay there for 2 days in Sultanpur Lodi, and they bring Bibi Nanaki Ji back. Then after some days, Bhai Jairam Ji comes back to collect Bibi Nanaki Ji, and they come to collect, and when Rai Bular finds out that Bhai Jairam Ji has come to the Talwandi Nagar, he immediately calls them, tells his Sevak to call Bhai Jairam Ji, and when they come, Bhai Jairam Ji, he treats them with a lot of satkar, and he speaks to him, and he does a benti to Bhai Jairam Ji that, so in Sri Guru Nanak Dev Ji and Baba Kalu Ji, they are always doing ladai jagada, they are always fighting. Baba Kalu Ji is always shouting at Sri Guru Nanak Dev Sahib Ji Maharaj. He says to Bhai Jairam Ji that you take Sri Guru Nanak Dev Sahib Ji Maharaj Ji to your house for some time and keep them there for a while, and then if you find a good rishta biyah there, get them married there, and then Sri Guru Nanak Dev Sahib Ji Maharaj can have their life there. Here Baba Kalu Ji is just going to ladai, do jagda with Sri Guru Nanak Dev Sahib Ji. They don't understand the Shakti of Sri Guru Nanak Dev Sahib Ji. Bhai Jairam Ji agrees to this. Bhai Jairam Ji become very happy in their heart because they understand that Rai Bular, who is the Raja of this Talwandi Nagar, is doing the ustat of Sri Guru Nanak Dev Sahib Ji. So he becomes very happy, and he explains to Bhai Jairam Ji that this is Akal Purkh Vaheguru Sarup. Whoever does this seva, it will only be that pala. So Bhai Jairam Ji go back with Bibi Nanaki Ji, and he says that I will send Sri Guru Nanak Dev Sahib Ji Maharaj in some days. Then Bhai Balaji explained in the Katha that I will tell you how Sri Guru Nanak Dev Sahib Ji Maharaj is living. And Sri Guru Nanak Dev Sahib Ji are in their room, in their own ekant, ekras, anand swarup, and they're in lean in their prema bhakti, in their own nirankar, so formless body of Akal Purkh Vaheguru, they are lean in the nirankar, nirgun swarup of Akal Purkh Vaheguru. And Sri Guru Nanak Dev Sahib Ji Maharaj, and one day there was a sadhu sant, and he's coming to the Nagari and he's passing by, and on the edge of the Talwandi Nagar he sits there, Bishal his chadar, and he sits there. And on the same day, Sote said Sri Guru Nanak Dev Sahib Ji Maharaj is going, and they see the sadhu sant, and they say Sat Kartar, and they sit with the sadhu sant. Obviously Sri Guru Nanak Dev Sahib Ji Maharaj is Akal Purkh Vaheguru Sarup. They understand what the sadhu is asking. The sadhu asks, what is your name? They're asking, what is your baran? Which Bedi Kol do you obviously from Sri Guru Nanak Dev Sahib Ji Maharaj explained, I'm from the Bedi Kol, and Sri Guru Nanak Dev Sahib Ji Maharaj explained that we follow the Khatri Maryada, and that I follow Nirankar, the Akal Purkh Vaheguru, Akal Purkh Vaheguru's Prema Bhakti. They explain this, and the Sadh asks again further, how do you do this? Sri Guru Nanak Dev Sahib Ji Maharaj explained that we somp, so tan man bani sarir, our body, our mind, our wealth, we give all this to Akal Purkh Vaheguru, and then our Atma and Paramatma, the Paramatma and our Atma become one, so we become one with Akal Purkh Vaheguru, and this is how we keep Akal Purkh Vaheguru in our heart, in our hirda, and this is how we become one. And then that sadhu sant understands, obviously Sri Guru Nanak Dev Sahib Ji Maharaj is Akal Purkh Vaheguru Sarup come to this world. They understand what that sadhu is asking, they understand what he wants, his ichha. So there's a mundri that Sri Guru Nanak, a gold ring that Sri Guru Nanak Dev Sahib Ji Maharaj has on their finger. And they also have this Chandida Gadba, so it's a Gadba that sadhus normally carry. Sri Guru Nanak Dev Sahib Ji Maharaj take the ring off on this Gadba, Chandida Gadba, and they give it to the sadhu. The sadhu says that he doesn't need it, and Sri Guru Nanak Dev Sahib Ji Maharaj says, once I've given something, I'm not taking it back. This is not a Tarmi Banda, it's a Sharmali Gal if you give something and then you want to take it back. The sadhu becomes happy in his heart that he believes that Akal Purkh Vaheguru sent these people, comes in the form of these people
to find out the khabar of the sadhus. He doesn't understand this is a Karpurk Vaheguru themselves, Sri Guru Nanak Dev Sahib Ji, and they come and they bless the sadhu. The sadhu goes back to his place and Sri Guru Nanak Dev Sahib Ji Maharaj Ji come home. When Baba Kalu Ji sees that Sri Guru Nanak Dev Sahib Ji Maharaj Ji don't have this ring on their finger anymore and they don't have this Chandida Gadva, they become very angry like they normally do. They start using bad language, shouting at Sri Guru Nanak Dev Sahib Ji. And this time they say to Sri Guru Nanak Dev Sahib Ji Maharaj that you go your way now, you go and do your own kamai, don't come back into this house, you do everything, whatever you feel like doing, go do it, don't come back into this house. And this is where we leave the Katha this week. Sri Guru Nanak Dev Sahib Ji, Baba Kalu Ji, shouting at Sri Guru Nanak Dev Sahib Ji. This is where we finish the Katha this week. What happens next week we will serve in the Agge Katha. Agge jo Katha chalugi ਆਪਾਂ ਸਰਵਣ ਕਰਾਂਗੇ। ਸੋ ਇੱਥੇ ਕਥਾ ਦੀ ਸਮਾਪਤੀ ਹੈ। ਕਥਾ ਕਰਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਹੋਣਗੀਆਂ ਹਨ। ਆਪਦਾ ਅਣਜਾਣ ਬੱਚਾ ਸਮਝ ਕਰਕੇ ਮਾਫ ਕਰ ਦਿਓ, ਅਸੀਸ ਬਖਸ਼ੋ। ਅਖੀਰੀਆਂ ਦੋ ਪੰਕਤੀਆਂ ਪੜ੍ਹ ਕਰਕੇ ਗੁਰੂ ਦੀ ਉਸਤਤ ਕਰਕੇ ਕਥਾ ਦੀ ਸਮਾਪਤ ਕਰੀਏ। ਲੇਖਕ ਕਥਾ ਨਾ ਛੂਟੀ ਹੈ, ਖਿਨ ਖਿਨ ਭੂਲਨਹਾਰ, ਬਖਸ਼ਨਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਇੱਛਾ ਜਹ ਜਈਏ ਧਾਮ ਤਾਮ ਹੁਣ ਅਈਏ ਨਿਜ ਖਈਏ ਜੋ ਕਮਾਈਏ ਕਹਿਓ ਰਿਤੇ ਪਰ ਸ਼ੋਹਿ ਕੋ ਛੋਡੀ ਜੋ ਕਮਾਈ ਤੇਰੀ ਦੀਨੀ ਹੈ ਤੈ ਗਵਾਬ ਮੇਰੀ ਬਨਜ ਵਿਵਹਾਰ ਕੀ ਨਾ ਮਤ ਤੇਰੇ ਪਾਸ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। हे गोबिंद हे गोपाल हे दयाल लाल, प्राणनाथ नाथ सखे दीन दर्द निवार। हे समरथ अगम पूरन मोहे मया तार, अंधकूप महापयान नानक पार उतार। हे अच्युत हे पार ब्रह्म अबनासी अगनास, हे पूरन हे सर्ब मैं दुख पंजन गुणतास। हे संगी हे निरंकार हे निर्गुण सब टेक, हे गोबिंद हे गुण निदान जाकै सदा विवेक। हे अपरंपर हर हरि है पियो बनहार, हे संतह क सदा संग निदारा आधार। हे ठाकुर हो दासरो मैं निर्गुण गुण नहीं कोय, नानक दीजा नाम दान राखो ही है परोए। आए प्रभ शरणागति कृपा निध दयाल, एक अखर हर मन बसत नानक होत निहाल। वाहिगुरु नाम जहाज है चढ़े सो तरे पार, जो सरदा कर सेवंदे गुर पार उतारन हार। वाहिगुरु नाम जहाज है चढ़े सो तरे पार, जो सरदा कर सेवंदे गुर पार उतारन हार। वाहिगुरु जी का खालसा वाहिगुरु जी की फतेह।